ਜਿਹੜੇ ਬਦਮਾਸ਼ਾਂ ਨੂੰ ਮੈਂ ਵੈਰ ਕਮਾਉਣਾ ਸੀ ਉਹਨਾਂ ਨੂੰ ਦੇਖ ਕੇ ਮੈਂ ਕਰੀ ਜਾਵਾਂ। ਹਰ ਬੰਦੇ ਨੂੰ ਜਾ ਜਾ ਕੇ ਕਵੇ ਵੇ ਲੜਨਾ ਤੂੰ ਤਾਂ ਤੂੰ ਐਲਾਨ ਕੀ ਕਰਨਾ ਮੇਮਾ ਗਰਾਊਂਡ 'ਚ ਪਹੁੰਚ ਜਾਣ। अस्सलामुअलैकुम जी नाज़रीन, टी टाइम में खुश आमदीद। आप सब लोगों की मोहब्बत का बहुत शुक्रिया, खास तौर पे जो आपने मुशायरे में मोहब्बत दी है। तेनू किन्नी बारी क्या मेरे पैर साफ कर दिया कर, क्यों मैं बुढ़ी हूँ तुहाड़ी ताई तुसीं मैनूं कहा करो तुसीं चवल जी नूं कहंदे हो तुसीं पलो चवल नहीं कहना तू यार साफ करन दी बजाय हो मैं मल मल के धोते आ जा देख। अच्छा जी मल मल के धोते ते आ हाल है ते हुण मैं दो चार वारी धोऊंगा ते ठीक होऊगा। मल मल के नहीं मार मार के धोते मल मल के ऊ चुप। नादरीन अज यूसी का तुहानू ओ वाकया सुनाउणा वा। जिहड़ा ओ नहीं नहीं ओ नहीं सुनाउणा, पागल आ बैन कराउणा चैनल बई तुसी परेशान हो जाओगे। यूसी एक सदी का नाम आ जिहदे च असीं जी रहे हो। ओए खुशकिस्मत हो तुसी कि तुसी यूसी दे दौर च जी रहे हो, क्योंकि इस तो पहले असी बहादुर आदमियों के किस्से सुने हैं। ठीक है, शेर शाह सूरी टीपू सुल्तान, लेकिन असी वेखे नहीं सी वो लैवल। अगर तुसी अज दे दौर च देखो हुण शेर शाह सूरी, चंगेज खां, हलाकू खां, यूसी है बैलेंस। ठीक है, मुगैम्बो नहीं, मुगैम्बो नहीं होए लैवल ही। यूसी यार तू उरे बुरख च रह लिया कर, सुना की हाल आ। ਇਹਨੂੰ ਹੱਸ ਲੈਣ ਦਿਓ ਜੀ ਪਹਿਲੋ, ਇਹਨਾਂ ਨੇ ਅੱਜ ਮਜ਼ਾਕ ਜੁਗਤਾ ਵੀ ਕਰ ਦਿੱਤਾ ਯਾਰ। ਹਾਂ ਯਾਰ, ਅੱਛਾ ਸਹੀ, ਅੱਗੇ ਵੀ ਇਹ ਮਜ਼ਾਕ ਉਡਾਈ ਜਾਣ ਡੇ, ਅਸੀਂ ਫਰੀ ਦੇ ਦਿੱਤਾ, ਉਹਨੇ ਫੈਰ ਫੂਰ ਖਾ ਲੈਣਾ ਉਹਦੇ ਕੋਲੋਂ। ਅੱਛਾ ਯਾਰ ਯੂਸੀ ਕੀ ਹਾਲ ਚਾਲ ਆ? ਖੈਰ ਆ ਉਸਤਾਦ, ਠੀਕ ਠਾਕ? ਦੁਆਵਾਂ ਤੁਹਾਡੀਆਂ। ਕੰਮ ਸ਼ਾਮ ਠੀਕ ਚੱਲ ਰਿਹਾ? ਦੁਸ਼ਮਣੀਆਂ ਕੈਸੀਆਂ ਜਾ ਰਹੀਆਂ? ਚੱਲਣ ਡਈਆਂ ਦੁਸ਼ਮਣੀਆਂ ਉਸਤਾਦ ਜੀ, ਲੁਕਦੇ ਫਿਰਦੇ ਅੱਜ ਕੱਲ੍ਹ, ਜ਼ਰਾ ਥੋੜ੍ਹਾ ਜਿਹਾ ਨਾ ਕੰਮ ਖਰਾਬ ਹੋ ਗਿਆ ਵਾ। ਅੱਛਾ, ਉਹ ਮੁੰਡੇ ਕੋਲ ਨਾ ਕਤਲ ਦੇ ਨਾਲ ਨਾਲ ਉੱਥੋਂ ਕਿਤੇ ਉਹਨੇ ਸਮਾਨ ਵੀ ਉਹਨਾਂ ਦਾ ਚੁੱਕ ਲਿਆ। छोटे डाकू ਸਾਹ ਜੀ, ਅੱਜ ਤੁਹਾਨੂੰ ਮੈਂ ਇੱਕ ਵਾਕਿਆ ਸੁਣਾਉਣਾ ਵਾ। ਬੜੀ ਤੁਹਾਡੀ ਫਰਮਾਇਸ਼ ਕਿ ਯਾਰ ਗੱਲ ਉਹ ਦੱਸੀ ਜਿਹੜੀ ਇਹਨਾਂ ਕੋਲ ਬਣਦੀ ਠਣ ਫਾਈਨਲ ਹੋਵੇ, ਫਾਈਨਲ ਹੋਵੇ, ਲੜਾਈ ਝਗੜੇ ਤੋਂ ਹਟ ਕੇ ਆ। ਹਾਂ ਅੱਛਾ, ਨਾ ਪਿਸਤੌਲ ਆ, ਨਾ ਕੁਹਾੜੀ ਆ, ਕੋਈ ਇਦਾਂ ਦੇ ਕੋਈ ਮੈਂ ਔਜ਼ਾਰ ਨਹੀਂ ਲਿਆਂਦੇ ਹੈਗੇ, ਸਿਰਫ ਥੁੱਕਾਂ। ਨਹੀਂ ਨਹੀਂ ਨਹੀਂ, ਚੌਲ ਨੇ, ਕੜੀ ਆ ਤੇ ਕਸਟਰਡ, ਹੋਰ ਕੀ ਆ ਵੀਰੇ? ਹੋਰ ਗੱਲ ਦੱਸਣ ਲੱਗਾ, ਹੋਰ ਇਹ ਸਿਰਫ ਅਹਿਸਾਸ ਤੇ ਭਾਜੀ ਮਾਫੀ। ਇਸ ਲੜਾਈ ਦੇ ਵਿੱਚ ਉਸਤਾਦ ਜੀ ਖੂਨ ਜ਼ਿਆਦਾ ਵਾ। ਖੂਨ ਖੂਨ ਬਹਾਇਆ, ਖੂਨ ਬਹੁਤ ਬਹਾਇਆ ਇਸ ਲੜਾਈ ਦੇ ਵਿੱਚ, ਮੇਰਾ ਖੂਨ ਹੀ ਜ਼ਿਆਦਾ ਬਹਾ। ਨਾਲੇ ਕਹਿੰਦਾ ਲੜਾਈ ਨੀਗੀ, ਯਾਨੀ ਕਿ ਇਸ ਜਿਹੜੀ ਲੜਾਈ ਹੈ ਵਾਕਿਆ, ਇਹ ਜਿਹੜਾ ਵਾਕਿਆ ਲੜਾਈ ਵਾਲਾ ਨਹੀਂ ਹੈਗਾ, ਹੈ ਵਾਕਿਆ ਵਾ, ਲੇਕਿਨ ਇਹਦੇ ਵਿੱਚ ਲੜਾਈ ਵੀ ਨਹੀਂ ਕੀ ਤੇ ਖੂਨ ਵੀ ਆ, ਖੂਨ ਬਹੁਤ ਆ, ਡਿਫਰੈਂਟ ਲੜਾਈ ਆ ਇਹ ਸਭ ਨਾਲੋਂ ਘੱਟ। ਇਹ ਬਲੱਡ ਬੈਂਕ ਦਾ ਵਾਕਿਆ ਦੱਸਣ ਲੱਗਾ। ਅੱਛਾ ਕੀ ਹੋਇਆ? ਬਲੱਡ ਬੈਂਕ, ਮੈਨੂੰ ਨਾ ਜਲਦੀ ਕਰ, ਮੈਨੂੰ ਤਰਸਾਲ ਸਾਹ ਜੀ। ਸੁੱਤਾ ਉੱਠਿਆ ਮੈਂ ਘਰੋਂ ਆਪਣੇ। ਅੱਛਾ, ਹਾਲੇ ਸੁੱਤਾ ਹੀ ਉੱਠਿਆ ਵੀਰੇ। ਅੱਛਾ ਯਾਰ, ਉਹਨੂੰ ਉੱਠ ਤੇ ਲੈਣ ਦੇ ਮੈਥਲ, ਉੱਠ ਕੇ ਮੈਂ ਇੰਜ ਕਰਕੇ ਅੰਗੜਾਈ ਲਈ ਆ। ਅੱਛਾ, ਵਰਦਸ਼ ਵੁਰਦਸ਼ ਕੀਤੀ ਆ, ਇੰਜ ਕਰਕੇ ਧਿਆਨ ਮਾਰਿਆ, ਪੰਪ ਐਕਸ਼ਨ, ਮੈਂ ਕਿਹਾ ਇਹਨੂੰ ਅੱਜ ਅੰਦਰ ਰੱਖ ਦੇ। ਪੰਪ ਐਕਸ਼ਨ, ਪੰਪ ਐਕਸ਼ਨ, ਲਾਲ ਪੰਪ ਐਕਸ਼ਨ? ਨਹੀਂ ਨਹੀਂ, ਦੂਜਾ ਪੰਪ ਐਕਸ਼ਨ ਨਹੀਂ ਹੁੰਦਾ। ਅੱਛਾ ਅੱਛਾ, ਗਨ ਹੁੰਦੀ ਆ। ਆਹੋ, ਕੁਹਾੜੀਆਂ ਵੀ ਸਾਈਡਾਂ ਤੇ ਰੱਖੀਆਂ ਤੇ ਮੇਰੇ ਕੰਨਾਂ 'ਚ ਆਵਾਜ਼ ਕੀ ਪੈਣ ਡਈ ਆ, ਨਾਲ ਦੇ ਮੁਹੱਲੇ 'ਚ ਆਵਾਜ਼ ਆਉਣ ਡਈ, ਪਿਛਲੀ ਗਲੀ 'ਚੋਂ, ਇਹਨੂੰ ਲੈ ਜਾਓ ਹਸਪਤਾਲ, ਇਹਨੂੰ ਲੈ ਜਾਓ ਹਸਪਤਾਲ, ਆਵਾਜ਼ ਆਈ ਮੇਰੇ ਕੰਨ 'ਚ। ਉਸਤਾਦ ਜੀ, ਕੋਈ ਨਾ ਉਸ ਬੁੱਢੀ ਦਾ ਅਹਿਸਾਸ ਕਰੇ। ਤੈਨੂੰ ਕਿੱਦਾਂ ਉੱਥੇ ਘਰ ਬੈਠੇ ਪਤਾ ਲੱਗ ਗਿਆ? ਛੱਤ ਤੇ ਮੈਂ ਸੁੱਤਾ ਸੀ, ਨਾਲ ਦੇ ਘਰੋਂ ਪਿਛਲੀ ਗਲੀ ਦੇ ਨਾਲ ਦਾ ਘਰ ਸੀ, ਸਾਡੀ ਦੀਵਾਰ ਸਾਂਝੀ ਸੀ। ਅੱਛਾ, ਉੱਥੋਂ ਆਵਾਜ਼ ਆਉਣ ਡਈ ਸੀ, ਇਹਨੂੰ ਲੈ ਜਾਓ ਹਸਪਤਾਲ, ਇਹਨੂੰ ਲੈ ਜਾਓ ਹਸਪਤਾਲ। ਅੱਛਾ, ਤੂੰ ਛੱਤ ਤੇ ਚਲਾ ਗਿਆ? ਮੈਂ ਛੱਤ ਤੇ ਚਲਾ ਗਿਆ। ਓਕੇ, ਮੈਂ ਡਾਇਰੈਕਟ ਉਹਨਾਂ ਦੇ ਘਰ ਹੀ ਉਤਰ ਗਿਆ। ਉਧਰੋਂ ਦੀ? ਉਧਰੋਂ ਦੀ। ਉਸਤਾਦ ਉਹਨੂੰ ਹਸਪਤਾਲ ਲਿਜਾਣਾ ਸੀ, ਤਬੀਅਤ ਖਰਾਬ ਸੀ ਉਹਦੀ, ਉਹਨੂੰ ਹਸਪਤਾਲ ਲਿਜਾਣਾ ਸੀ। ਅੱਛਾ, ਉਹਨੂੰ ਮੈਂ ਕਿਹਾ ਯਾਰ ਮਹੱਲੇਦਾਰੀ ਆ, ਮੈਂ ਇੰਜ ਕਰਕੇ ਚੁੱਕੇ ਮੋਢੇ ਤੇ ਰੱਖਿਆ,
ਕਿਹਦੀ ਗਠਰੀ ਦੀ ਤਬੀਅਤ ਖਰਾਬ ਸੀ ਕਿਸੇ ਦੀ? ਨਹੀਂ, ਔਰਤ ਨਹੀਂ ਜਿਹੜੀ ਉਹ ਜਿਹੜੀ ਰੋ ਰਹੀ ਸੀ। ਨਹੀਂ, ਮੈਂ ਕਿਹਾ ਛੋਟੀ ਸਾਈਕਲੀ ਦੀ ਤਬੀਅਤ ਖਰਾਬ ਸੀ, ਮੋਟੇ ਤੇ ਵੇਖ ਕਿੱਦਾਂ ਰੱਖਣ ਦਿਆ? ਸਰ ਯੂਸੀ ਹੈ ਨਾ, ਜਿੱਦਾਂ ਮਰਜ਼ੀ ਰੱਖ ਲੈ। ਨਹੀਂ, ਔਰਤ ਇੱਦਾਂ ਚੁੱਕਣੀ ਕੋਈ ਇਹ ਬਦਤਮੀਜ਼ੀ ਨਹੀਂ ਯਾਰ, ਤੁਹਾਨੂੰ ਸਮਝ ਨਹੀਂ ਆਉਂਦੀ ਯਾਰ ਕਿਸੇ ਲਈ ਔਰਤ ਚੁੱਕ ਕੇ ਉਹਨੇ ਇੱਥੇ ਰੱਖ ਲਈ ਯਾਰ? ਬਜ਼ੁਰਗ ਔਰਤ ਹੋਣੀ ਹੈ ਯਾਰ, ਭਾਵੇਂ ਬਜ਼ੁਰਗ ਔਰਤ ਆ, ਔਰਤ ਤੇ ਹੈ ਨਾ। ਮਾਫ਼ ਕਰ ਦੇ ਯੂਸੀ, ਕੁਛ ਨਹੀਂ ਹੁੰਦਾ। ਨਹੀਂ ਯਾਰ, ਯੂਸੀ ਹੈ ਕਿ ਤੂੰ ਔਰਤ ਚੁੱਕ ਕੇ ਇੱਥੇ ਰੱਖ ਲਈ। ਸਨੀ ਦੇਵਰ ਦੇ ਇੱਕ ਫਿਲਮ ਦੇ ਵਿੱਚ ਜਨਾਜ਼ਾ ਨਹੀਂ, ਉਹਦਾ ਕਿਸੇ ਨੇ ਪੁਓ ਨੇ ਚੁੱਕਾ, ਉਹਨੇ ਇਕੱਲੇ ਨੇ ਜਨਾਜ਼ਾ ਚੁੱਕਿਆ। ਉਹ ਜਨਾਜ਼ਾ ਸੀ? ਹਾਂਜੀ। ਹੁਣ ਸਾਵੀ ਇਕੱਲੀ ਔਰਤ ਤੇ ਨਾ ਇੱਥੇ ਰੱਖ, ਉਹ ਜ਼ਿੰਦਾ ਸੀ, ਉਹ ਮਰਿਆ ਸੀ। ਉਹ ਨਹੀਂ ਯਾਰ, ਉਹਨੂੰ ਨਹੀਂ ਯਾਰ, ਤੇਰਾ ਕੰਮ ਬਣਦਾ ਸੀ, ਉਹਨੂੰ ਵਾਲਾਂ ਤੋਂ ਫੜ ਕੇ ਐਂ ਉੱਤੇ ਕਰਦਾ ਤੂੰ ਕੁੰਡਾ ਭਾਇਨ। ਉਹਨੂੰ ਬੁੱਢੀ ਨੂੰ ਮੈਂ ਇੰਜ ਕਰਕੇ ਚੁੱਕੇ ਨਾ, ਤੇ ਮੇਰੇ ਕੋਲ ਏਦਾਂ ਨਹੀਂ ਸੀ ਲੈ ਜਾਣੀ, ਮੈਂ ਬਾਹਾਂ ਥੱਲੇ ਰਹਿ ਜਾਣੇ ਸੀ। ਉਹਨੂੰ ਮੈਂ ਚੁੱਕੇ ਏਦਾਂ ਪੱਠਿਆਂ 'ਚ ਰੱਖ ਲਿਆ। ਅੱਛਾ ਅੱਛਾ, ਪਹਿਲੇ ਪੱਠੇ ਰੱਖੇ ਸੀ ਇੱਥੇ ਸਰ? ਤੁਸੀਂ ਫਿਰ ਪੱਠਿਆਂ ਦੇ ਉੱਤੇ ਉਹਨੂੰ ਮਾਈ ਰੱਖੀ? ਤੁਸੀਂ ਉਹਦੇ ਕੋਲੋਂ ਕੋਈ ਨਾ ਕੰਮ ਕਰਾ ਬਣਾ। ਉਹ ਕਹਿੰਦਾ ਮੈਂ ਚੁੱਕ ਕੇ ਇੱਥੇ ਪੱਠਿਆਂ 'ਚ ਰੱਖ ਲਿਆ, ਮਤਲਬ ਪਹਿਲੇ ਪੱਠੇ ਲੈ ਕੇ ਜਾ ਰਿਹਾ। ਜਿਹੜੇ ਮਸਲ ਹੁੰਦੇ ਨੇ ਇਹਨਾਂ ਨੂੰ ਪੱਠੇ ਨਹੀਂ ਕਹਿੰਦੇ। ਅੱਛਾ, ਦੂਜੇ ਮੇਰੀ ਗੱਲ ਸੁਣ, ਮਾਈ ਜਦੋਂ ਤੂੰ ਰੱਖੀ ਆ, ਹਾਂਜੀ, ਮਾਈ ਦਾ ਮੂੰਹ ਐ ਸੀ ਕਿ ਮਾਈ ਦਾ ਮੂੰਹ ਉਧਰ ਕਰਕੇ ਰੱਖੀ? ਐਨੂੰ ਇਧਰ ਸਾਹਮਣੇ, ਮਾਈ ਯਾਨੀ ਇਧਰ ਸੀ, ਇਧਰ ਸੀ, ਯਾਨੀ ਮਾਈ ਦਾ ਮੂੰਹ ਇਧਰਲੀ ਸਾਈਡ, ਜਿਹੜਾ ਮਾਈ ਦਾ ਸਿਰ ਸੀ ਨਾ, ਮਾਈ ਦਾ ਜਿਹੜਾ ਢਿੱਡ ਸੀ ਉਹ ਮੇਰੇ ਇੱਥੇ ਲੱਗਾ ਸੀ। ਅੱਛਾ, ਤੇ ਐਨ ਮੂੰਹ ਸੀ, ਠੀਕ ਹੈ। ਅੱਛਾ, ਐਨ ਮੂੰਹ ਸੀ, ਮਾਈ ਗਲੇਲ ਜੀ ਬਣਾਈ ਸੀ। ਓਕੇ, ਇੰਜ ਕਰਕੇ ਮੈਂ ਬਾਹਰ ਨਿਕਲਿਆ, ਤੇ ਬਾਹਰ ਵੀ ਗਲੀ ਦੇ ਵਿੱਚ ਯੂਸੀ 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 ਹੋਣ ਦੇ। ਅੱਛਾ, ਤੂੰ ਹਸਪਤਾਲ ਵੀ ਯਾਨੀ? ਮੈਂ ਇੰਜ ਕਰਕੇ ਦੇਖਿਆ, ਇੱਕ ਰਕਸ਼ਾ ਆਇਆ ਤੇ ਮੈਂ ਉਹਨੂੰ ਇਸ ਹੱਥ ਨਾਲ ਇੱਦਾਂ ਕੀਤਾ, ਮੈਂ ਕਹੋ ਰਿਹਾ। ਅੱਛਾ, ਮਾਈ ਹੁਣਾਂ ਨੂੰ ਮੈਂ ਇੰਜ ਕਰਕੇ ਘੁਮਾ ਕੇ ਬੜੇ ਪਿਆਰ ਨਾਲ ਰਕਸ਼ੇ ਦੇ ਵਿੱਚ ਪਾਇਆ, ਜਿੱਦਾਂ ਸੜਕ ਤੇ ਬਜਰੀ ਦੀ ਟੋਕਰੀ ਭਰਨਾ ਹੁੰਦਾ। ਅੱਛਾ, ਸੋਰੀ। ਇੰਜ ਕਰਕੇ ਮਾਈ ਨੂੰ ਮੈਂ ਰਕਸ਼ੇ 'ਚ ਪਾਇਆ, ਆ ਮੈਂ ਨਾਲ ਬੈਠਾ ਉੱਥੇ ਹਸਪਤਾਲ। ਹਸਪਤਾਲ, ਓਕੇ। ਐਮਰਜੈਂਸੀ ਦੇ ਵਿੱਚ ਲੈ ਗਿਆ, ਡਾਕਟਰ ਨੇ ਤਾਂ ਉਹਦਾ ਚੈੱਕ ਚੁੱਕ ਕੀਤਾ, ਉਹ ਕਹਿੰਦੇ ਇਹਦੇ ਜਿਗਰ ਦਾ ਕੰਮ ਹੈਗਾ ਵਾ, ਇਹਨੂੰ ਬਲੱਡ ਲੱਗਣਾ, ਖੂਨ ਲੱਗਣਾ, ਖੂਨ ਲੱਗਣਾ। ਓਏ ਹੋਏ, ਅੱਛਾ, ਹੁਣ ਉੱਥੇ ਰੌਲਾ ਪੈ ਗਿਆ, ਖੂਨ ਚਾਹੀਦਾ। ਡਾਕਟਰ ਵੀ ਕਹਿਣ ਯੂਸੀ ਲਿਆਇਆ ਵਾ, ਹੋ ਸਕਦਾ ਬੰਦੋਬਸਤ ਹੋਇਆ ਵੀ, ਢੇਰ ਦੁਨੀਆਂ ਆਈ ਹੋਣੀ ਖੂਨ ਦੇਣ ਲਈ, ਪਰ ਕੋਈ ਨਹੀਂ ਸਤਾ ਜੀ ਉਹਦੇ ਨੰਬਰ। ਨਹੀਂ ਤਾਂ ਹੁੰਦਾ ਅਕਸਰ, ਤੇ ਦਿਲ ਮੇਰਾ ਅੰਦਰੋਂ ਰੋਵੇ। ਮੈਂ ਡਾਕਟਰ ਨੂੰ ਕਿਹਾ, ਮੈਂ ਕਿਹਾ ਇੱਧਰ ਆ, ਕਿਹੜਾ ਖੂਨ ਚਾਹੀਦਾ? ਕਹਿੰਦਾ ਯੂਸੀ ਸਾਹਿਬ ਇਸ ਮਾਈ ਨੂੰ ਲੱਗਣਾ। ਮੈਂ ਕਿਹਾ ਚਾਹੀਦਾ ਕਿਹੜਾ ਵਾ? ਕਹਿੰਦਾ ਓ ਨੈਗੇਟਿਵ। ਮੈਂ ਕਿਹਾ ਉਹ ਹੋਵੇ ਨਾ ਹੋਵੇ ਤੂੰ ਮੇਰਾ ਲਾ, ਹੁਣੀ ਲਾ। ਓਕੇ, ਉਸਤਾਦ ਜੀ ਮੈਂ ਇੰਜ ਕਰਕੇ ਉਹਨਾਂ ਨੇ ਮੈਨੂੰ ਬਿਠਾਇਆ ਵਾ ਸਟੇਚਰ ਤੇ। ਡਾਕਟਰ ਆਏ, ਉਹਨੇ ਮੇਰੇ ਅੰਜ ਸੂਈ ਚਬਾਉਣ ਲੱਗੀ, ਮੈਂ ਟੱਕ ਚਪੇੜ ਉਹਦੇ ਠਾ ਡਾਕਟਰ ਦੇ। ਸੂਈ ਕਾਹਤੋਂ ਚਬਾਉਣ ਲੱਗਾ? ਅੱਛਾ, ਖੂਨ ਕੱਢਣ ਲਈ? ਖੂਨ ਕੱਢਣ ਲਈ। ਚਪੇੜ ਕਾਹਤੋਂ ਮਾਰੀ? ਸੂਈ ਚੋਬਣ ਡਈ ਸੀ, ਤੇ ਸੂਈ ਨਾ ਹੀ ਉਹਨੇ ਕੱਢਣਾ ਸੀ ਖੂਨ। ਸੂਈਆਂ ਤੋਂ ਤਾਂ ਮੈਨੂੰ ਡਰ ਲੱਗਦਾ, ਟੀਕਿਆਂ ਤੋਂ ਮੈਨੂੰ ਡਰ ਲੱਗਦਾ। ਤੇ ਖੂਨ ਉਹਨੇ ਵਾਈਫਾਈ ਤਰੀਕੇ ਨਾਲ ਕੱਢਣਾ ਸੀ? ਨਹੀਂ ਤਾਂ ਖੂਨ ਤੋਂ ਉੱਥੇ ਖੂਨ ਦੀਆਂ ਉਲਟੀਆਂ ਕਰਨੀਆਂ ਸੀ, ਬਲੂਟੁੱਥ ਖੂਨ ਕੱਢਣਾ। ਮਾਮਾ ਖੂਨ ਉਹਨੇ ਯਾਰ ਯੂਸੀ, ਤੂੰ ਯੂਸੀ ਖੂਨ ਦੇਣ ਗਿਆ ਸੀ? ਅੱਛਾ, ਤੂੰ ਇਹਦੇ ਸੂਈ ਨਹੀਂ ਸੀ ਲਵਾਉਣੀ? ਸੂਈ ਨਹੀਂ ਸੀ ਤੇ ਖੂਨ ਵੀ ਦੇਣਾ ਸੀ? ਉਹ ਸੂਈ ਜਦੋਂ ਚੋਬਦੀ ਸੀ ਮੇਰੇ ਦਰਦ ਹੁੰਦੀ ਸੀ, ਡਰ ਲੱਗਦਾ ਸੀ। ਡਰਦੇ ਨਾ ਵੀ ਬਹੁਤ ਡਰਦਾ ਸੂਈ ਤੋਂ, ਠੀਕ ਹੈ। ਲੇਕਿਨ ਖੂਨ ਦਿੱਤਾ ਕਿ ਨਹੀਂ ਫਿਰ? ਖੂਨ ਫਿਰ ਮੈਂ ਦਿੱਤਾ ਬਗੈਰ ਸੂਈ ਤੋਂ। ਸੂਈ ਤੋਂ ਉਹ ਕਿੱਦਾਂ ਦਿੱਤਾ ਤੂੰ? ਉਹਨੂੰ ਮੈਂ ਆਵਾਜ਼ ਮਾਰੀ, ਮੈਂ ਕਿਹਾ ਇੱਧਰ ਆ, ਥੱਲੇ ਕੌਲਾ ਰੱਖ। ਅੱਛਾ, ਕੌਲਾ ਰੱਖ, ਕੌਲਾ ਰੱਖਿਆ ਵਾ। ਮੈਂ ਉੱਥੋਂ ਕੈਂਚੀ ਫੜੀ ਇੰਜ ਕਰਕੇ। ਅੱਛਾ, ਉਧਰ ਕਰਕੇ ਮੈਂ ਬਾਹਰ ਰੱਖੀ ਹੋਈ, ਖੂਨ ਥੱਲੇ ਜਾ ਰਿਹਾ ਦਿੱਲੀ ਸਾਹਿਬ ਕਾਲਜ। ਕਾਲਜ, ਅੱਛਾ, ਕੋਲਾ ਡੀਜ਼ਲ ਨਹੀਂ ਚੇਂਜ ਕਰੀਦਾ ਗੱਡੀ ਦਾ? ਆਹੋ ਆਹੋ, ਉਦਾਂ ਖੂਨ ਇਹਨੇ। ਅੱਛਾ, ਫੇਰ ਸੌਰੀ ਯਾਰ ਯੂਸੀ ਭਾਜੀ। ਯਾਰ ਨਾ ਯਾਰ, ਵਿੱਚ ਪਤਾ ਇੰਜ ਕਰਕੇ ਕੋਲਾ ਭਰਿਆ। ਡਾਕਟਰ ਕਹੀ ਜਾਵੇ ਯੂਸੀ ਜ਼ਖਮ ਜ਼ਿਆਦਾ ਹੈ, ਜ਼ਖਮ ਜ਼ਿਆਦਾ, ਰੋਕ ਲਓ। ਮੈਂ ਕਿਹਾ ਜਾਣ ਦੇ, ਮਾਈ ਨੂੰ ਬਲੱਡ ਚਾਹੀਦਾ, ਜਾਣ ਦੇ। ਇੰਜ ਕਰਕੇ ਉਸਤਾਦ ਜੀ ਮੈਂ ਜ਼ਖਮ ਫੜਿਆ ਆਪਣਾ, ਮੈਂ ਕਿਹਾ ਡਾਕਟਰ ਤੁਸੀਂ ਹੋਏ। ਅੱਛਾ, ਡਾਕਟਰ ਨੇ ਇੱਥੇ ਇੰਜ ਸੀਤਾ, ਮੈਂ ਕਿਹਾ ਕੋਲਾ ਲੈ ਜਾਓ ਖੂਨ। ਅੱਛਾ, ਉਹ ਨਰਸ ਆਈ ਆ ਵਿਚਾਰੀ ਦੇ, ਕਿਤੇ ਐਮਰਜੈਂਸੀ ਚ ਹੋਰ ਸੀ ਕੀ ਹੁੰਦਾ? ਕੀ ਮਤਲਬ ਸੀ? ਇਹਨੇ ਕਿਹਾ ਨੀ ਸੀ ਸੀ ਟਾਂਕੇ ਲਾ ਯਾਰ। ਜਿਹੜਾ ਇੱਥੇ ਮੈਂ ਕੁਹਾੜਾ ਪਾਇਆ ਸੀ ਨਾ ਆਪਣੇ ਨਿਸ਼ਾਨ, ਉਹ ਸੀ ਯਾਰ, ਸੀ ਦਾ ਨੀ ਆ, ਤੇਰੀ ਸ਼ਰਟ ਸੀਤੀ ਨੀ? ਆਹੋ, ਏਦਾਂ ਉਹਨੇ ਕਿਹਾ ਸੀ। ਅੱਛਾ, ਮਸ਼ੀਨ ਤੇ ਲੈ ਸਾਈ, ਤੁਸੀਂ ਸਿਆਣੇ ਪਿਆਣੇ ਬੇਵਕੂਫ ਜਾਂ ਨਾਲ ਬੈਗ। ਅੱਛਾ, ਫੇਰ ਉਹਨੇ ਇੰਜ ਕਰਕੇ ਮੇਰੇ ਜ਼ਖਮ ਸੀਤੇ ਆ, ਮੈਂ ਇਹ ਜਿਹੜੀ ਬਾਂਹ ਚੁੱਕ ਕੇ ਫੈਸਲ ਏਦਾਂ ਰੱਖ ਲਈ। ਵਿਚਾਰੀ ਕਿਸੇ ਹੋਰ ਪਾਸੇ ਦੀ ਦਵਾਈ ਲੈ ਜਾਣ ਡਈ ਸੀ, ਉਹ ਉਸਤਾਦ ਜੀ ਨੰਗਦੀ ਨੰਗਦਾ ਠੁੱਡਾ ਲੱਗਾ, ਕੌਲਾ ਡੁੱਲ ਗਿਆ ਖੂਨ ਦਾ। ਕੌਲਾ ਡੁੱਲ ਗਿਆ, ਕੌਲਾ ਖੂਨ ਦਾ। ਉਸਤਾਦ ਜੀ, ਡਾਕਟਰ ਨੇ ਕੀ ਨਰਸ ਨੂੰ ਝਾੜਿਆ, ਤੁਮੇ ਪਤਾ ਨਹੀਂ ਜੇ? ਮੈਂ ਕਹਾ ਓਏ ਡਾਕਟਰ ਕੈਂਚੀ ਫੜਾ, ਉਹਨੇ ਕੈਂਚੀ ਫੜਾਈ ਮੈਂ ਇਧਰਲੀ ਸਾਈਡ ਤੇ। ਅੱਜ ਕੱਲ
ਕੌਲਾ ਫੇਰ ਭਰ ਫੇਰ ਕੌਲਾ ਥੱਲੇ ਭਰ ਰਿਹਾ ਤੇ ਬਾਹਾਂ ਯੂਸੀ ਨੇ ਰੱਖੀ ਹੋਈ ਹੈ ਤੇ ਹਰ ਪਾਸੇ ਵਾਰਡ ਚ ਹਰ ਪਾਸੇ ਯੂਸੀ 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 ਦਾ ਬਲੱਡ ਵੇ ਯੂਸੀ ਦਾ ਬਲੱਡ ਆ ਗਏ ਖੂਨ ਦੇਣ ਵੇ ਪਹਿਲੀ ਵਾਰੀ ਏਦਾਂ ਦਾ ਬਲੱਡ ਅੱਛਾ ਸਾਹ ਜੀ ਉਹ ਡਾਕਟਰ ਨੂੰ ਮੈਂ ਕਿਹਾ ਸੀ ਹੋਏ ਉਹ ਨਸੀਤੇ ਫਿਰ ਨਾਲ ਕਾਜ ਓਵਰ ਲਾਗ ਵੀ ਕਰਤਾ ਅੱਛਾ ਫੇਰ ਸਾਹ ਜੀ ਮੈਂ ਬਾਹਾਂ ਸਵਾਈਆਂ ਉਹਦੇ ਕੋਲੋਂ ਡਾਕਟਰ ਨੂੰ ਮੈਂ ਕਿਹਾ ਹੁਣ ਜ਼ਰਾ ਤਿਆਰ ਨਾ ਚੁੱਕੀ ਯੂਸੀ ਕਮਜ਼ੋਰ ਹੋ ਗਿਆ ਖੂਨ ਤਾਂ ਦੋ ਕੌਲੇ ਚਲੇ ਗਏ ਹਾਂ ਸਹੀ ਗੱਲ ਸਾਹ ਜੀ ਉਹ ਖੂਨ ਦੀ ਬੋਤਲ ਉਹ ਕੌਲੇ ਲੈ ਕੇ ਚਲੀ ਗਈ ਵਿੱਚ ਜਲੇਬੀਆਂ ਪਵਾ ਲੈਂਦੇ ਪਿਆਲੇ ਚ ਕਿਹਦੇ ਖੂਨ ਜਲੇਬੀਆਂ ਉਹ ਮਰੇ ਨਹੀਂ ਸਾਹ ਜੀ ਸੋਰੀ ਇੱਥੇ ਮਾਜ਼ਰਾ ਚਾਹੁੰਦਾ ਵਾਂ ਸਾਹ ਜੀ ਖੂਨ ਖੁੱਲਾ ਖੂਨ ਖੁੱਲਾ ਸਰਫ ਤੇ ਸੁਣਿਆ ਸੀ ਖੁੱਲਾ ਆਟਾ ਸੁਣਿਆ ਸੀ ਖੁੱਲਾ ਖੂਨ ਇਹ ਕਿੱਦਾਂ ਮਾਈ ਨੂੰ ਵਿੱਚ ਕੀ ਭਾਜੀ ਇਹ ਜਿਹੜੀ ਵੇਨਾ ਹੁੰਦੀਆਂ ਨੇ ਨਾ ਆ ਹੁਣ ਮੈਂ ਤੇਰੇ ਇੱਥੋਂ ਕੱਟਾ ਕਈ ਦੇਖਿਆ ਨੀ ਕੋਈ ਇਸ਼ਕ ਚ ਕਿਸੇ ਗੱਲ ਚ ਕੁੜੀਆਂ ਮੁੰਡੇ ਕੱਟ ਲੈਂਦੇ ਇੱਥੋਂ ਇੱਥੋਂ ਉਹ ਆ ਕੱਟਦੇ ਆ ਜਿਹੜੀ ਨਬਜ਼ ਆ ਟੈਪ ਤੇ ਖੂਨ ਤਬਾਹੀ ਫਿਰ ਜਾਂਦੀ ਹੈ ਨਹੀਂ ਮਾਈ ਨੂੰ ਕੀ ਵਿੱਚ ਹੀ ਨਹੀਂ ਪਾ ਕੇ ਪਿਆਉਣਾ ਸੀ ਨਹੀਂ ਨਹੀਂ ਉਹ ਤੋਂ ਬਾਅਦ ਉਹਨਾਂ ਨੇ ਬੋਤਲ ਚ ਪਾ ਲੈਣਾ ਸੀ ਉਹੀ ਤੇ ਦੱਸੂਗਾ ਨਾ ਉਹਨਾਂ ਨੇ ਬੋਤਲ ਚ ਪਾ ਕੇ ਮਾਈ ਨੂੰ ਉਦਾਂ ਲਾਉਣਾ ਸੀ ਕੌਲਾ ਚਾਹੀਦਾ ਸੀ ਉਹਨਾਂ ਨੇ ਲੈਲਣ ਦੀ ਬਾਕੀ ਤਾਂ ਵਾਪਸ ਪੀ ਜਾਣਾ ਸੀ ਆਹੋ ਨਹੀਂ ਯਾਰ ਉਸਤਾਦ ਐਮਰਜੈਂਸੀ ਚਾਹੀਦਾ ਸੀ ਮੈਂ ਕਿਹਾ ਇਹ ਚ ਹੀ ਲੈ ਜਾਓ ਕਿੱਥੇ ਬੋਤਲ ਭਰ ਦੇ ਫਿਰ ਆਹੋ ਸਹੀ ਗੱਲ ਆ ਬੋਤਲ ਆਪੇ ਉਹਨੂੰ ਜਾ ਕੇ ਪਾ ਉਹਨਾਂ ਨੇ ਕਰ ਇਹਦਾ ਕੰਮ ਸੀ ਖੂਨ ਦੇਣਾ ਖੂਨ ਦੇਣਾ ਲਾਉਣਾ ਉਹਦਾ ਕੰਮ ਉਹਨਾਂ ਦੀ ਟੈਨਸ਼ਨ ਹਾਂ ਚਲੋ ਸਾਹ ਜੀ ਇੰਜ ਕਰਕੇ ਮੈਂ ਬੈੱਡ ਤੇ ਪਿਆ ਵਾਂ ਲੰਮੇ ਬਲੱਡ ਦੇ ਕੇ ਤੇ ਬਾਹਾਂ ਮੇਰੀਆਂ ਦੋਵੇਂ ਹੁਣ ਟਾਂਕੇ ਲੱਗੇ ਹੋਏ ਬਾਹਾਂ ਤੇ ਵੀ ਤੇ ਮੈਂ ਜਦੋਂ ਥੱਲੇ ਉਤਰਿਆ ਤੇ ਮੈਨੂੰ ਇੰਜ ਕਰਕੇ ਚੱਕਰ ਜਿਹਾ ਆਇਆ ਹਾਂ ਅਜ਼ਾਰ ਹੀ ਗੱਲ ਆ ਤੇ ਕਮਜ਼ੋਰੀ ਹੋ ਗਈ ਉਧਰੋਂ ਉਸ ਮਾਈ ਦਾ ਪੋਤਾ ਆ ਗਿਆ ਖੂਨ ਕਿਹਨੇ ਦਿੱਤਾ ਯੂਸੀ ਨੇ ਉਹ ਮੇਰੇ ਪੈਰਾਂ 'ਚ ਯੂਸੀ ਭਾਈ ਜ਼ਿੰਦਗੀ ਦਾ ਆਸਾਨ ਤੁਹਾਡਾ ਯੇ ਵੋ ਯੇ ਬੜਾ ਉਹਨੇ ਪਿਆਰ ਮੁਹੱਬਤ ਕੀਤਾ ਉਹ ਮੈਨੂੰ ਤੁਰਨ ਲੱਗਾ ਤੇ ਮੈਨੂੰ ਕਹਿੰਦਾ ਜੂਸ ਪੀ ਲਓ ਮੈਂ ਕਿਹਾ ਓਏ ਯੂਸੀ ਨੇ ਖੂਨ ਦਿੱਤਾ ਵਾ ਜੂਸ ਉਹਨਾਂ ਮਾੜੇ ਬੰਦਿਆਂ ਨੂੰ ਪਿਆਇਆ ਕਰ ਜਾ ਉੱਦਾਂ ਮੈਂ ਕਿਹਾ ਮੇਰਾ ਪੈਸੇ ਲੱਗੇ ਆ ਤੇਰੀ ਮਾਈ ਨੂੰ ਲਿਆਉਣ ਦੇ ਉਹਦਾ ਕੋਈ ਰਕਸ਼ੇ ਦਾ ਕਿਰਾਇਆ ਹੈਗਾ ਤੇ ਦੇ ਮੈਨੂੰ ਖੂਨ ਇਹਨੇ ਕਿਹੜਾ ਮੁੱਲ ਲਿਆ ਖੂਨ ਉਹਦੇ ਅੰਦਰ ਉਹਦੇ ਕੋਲ ਜਿਹੜੀ ਚੀਜ਼ ਹਾਜ਼ਰ ਸੀ ਉਹਨੇ ਪੇਸ਼ ਕਰਤੀ ਕਿਰਾਇਆ ਨਹੀਂ ਸੀ ਹੈਗਾ ਉਹਨੇ ਮੰਗ ਲਿਆ ਹੁਣ ਇੱਕ ਉਹਨੇ ਦੋ ਕੌਲੇ ਖੂਨ ਦੇ ਦਿੱਤੇ ਆ ਉਤੋਂ ਕੋਲੋਂ ਪੈਸੇ ਲਾ ਕੇ ਘਰ ਜਾਵੇ ਉਤੋਂ ਜੂਸ ਵੀ ਨੀ ਉਹਨੇ ਪੀਤਾ ਉਹਨੇ ਕਿਹਾ ਤੀਆਂ ਦਾ ਜੂਸ ਜੂ ਪੀਣਾ ਵਾ ਤੇ ਕਿੰਨੇ ਰਕਸ਼ੇ ਦੇ ਲਏ 250 ਰੁਪਏ 250 ਨੇ ਕਿਹਾ ਉਦਾਂ ਦੇ ਦੇ ਭਾਈ ਤੇ 125 ਦਾ ਕੌਲਾ ਉਹਨਾਂ ਨੂੰ ਪੈ ਗਿਆ ਠੀਕ ਹੈ ਇਹਦਾ ਤਾਂ ਫਿਰ ਬਣ ਜਾਣਾ ਬਾਲਾ ਤਾਰੋ ਤੁਸੀਂ ਅਕਲ ਹਾਂ ਵੱਡੇ ਆਦਮੀ 250 ਰੁਪਇਆ ਮੈਂ ਬਾਹਰ ਨਿਕਲਿਆ ਉਸਤਾਦ ਜੀ ਉਧਰੋਂ ਹੁਣ ਮੈਂ ਤੁਰਿਆ ਆਉਂਦਾ ਤੇ ਮੇਰਾ ਆਪਣਾ ਵੀ ਜ਼ਮੀਨ ਜਿਹੜੀ ਨਾ ਮੈਨੂੰ ਕਮਜ਼ੋਰੀ ਟੈਪ ਮੈਨੂੰ ਮੈਂ ਆਪ ਕੰਬਣ ਡਿਆ ਚੌਂਕ ਕ੍ਰਾਸ ਕੀਤਾ ਵਾ ਦਿਲ ਕੀਤਾ ਕਿ ਯੂਸੀ ਉੱਥੋਂ ਜੂਸ ਪੀ ਲਾ ਫਿਰ ਮੈਂ ਕਿਹਾ ਨਹੀਂ ਤੇ 250 ਜੇਬ 'ਚ ਰੱਖ 100 ਕੰਮ ਪੈ ਸਕਦਾ ਉਸਤਾਦ ਜੀ ਮੈਂ 250 ਰੁਪਇਆ ਜੇਬ 'ਚ ਤੇ ਚੌਂਕ 'ਚ ਅੱਗੇ ਦੁਸ਼ਮਣ ਖੜੇ ਦੁਸ਼ਮਣ ਇੱਥੇ ਯੂਨ ਕੰਮ ਵੈਰੀ ਆ ਗਏ ਸਭ ਯਾਰ ਯੂਸੀ ਜਦੋਂ ਗੱਲ ਕਰ ਰਿਹਾ ਹੋਵੇ ਅੱਗੇ ਦੁਸ਼ਮਣ ਖੜੇ 'ਚ ਤੇ ਹੈਰਾਨਗੀ ਵਾਲੀ ਗੱਲ ਹੀ ਕੋਈ ਨਹੀਂ ਜਦੋਂ ਤੂੰ ਡਰਦਾ ਨਾ ਇੰਝ ਲੱਗਦਾ ਟੁੰਡੇ ਨੇ ਆਟਾ ਗੁੰਨਿਆ ਵਾ ਬਸ ਟੁੰਡੇ ਨੇ ਆਟਾ ਗੁੰਨਿਆ ਇੰਝ ਕਰ ਟੁੰਡੇ ਨੇ ਆਟਾ ਗੁੰਨਿਆ ਮਤਲਬ ਤੇ ਡਰਨ ਦਾ ਯੂਸੀ ਕੁਛ ਵੀ ਕਰ ਸਕਦਾ ਅੱਛਾ ਕੰਬੀਨੇਸ਼ਨ ਨਹੀਂ ਸਮਝ ਆਇਆ ਨਾ ਯਾਰ ਟੁੰਡਾ ਦੇਖਣਾ ਕੱਲੇ ਟੁੰਡ ਵਿੱਚ ਮਾਰੀ ਯਾਰ ਆ ਦੇਖਣਾ ਹੁਣ ਬਾਹ ਮੈਂ ਨਹੀਂ ਤੇ ਅੱਜ ਆਟਾ ਗੁੰਨਿਆ ਉਹ ਸਾਰਾ ਖਿਲਰ ਗਿਆ ਤੋ ਡਰ ਗਿਆ ਉਹ ਕੀਤਾ ਹਾਂ ਉਹ ਡਰ ਗਿਆ ਨੇ ਅੱਛਾ ਭੈਣ ਜਦੋਂ ਯੂਸੀ ਬਾਹਰ ਨਿਕਲਿਆ ਤੇ ਉੱਥੇ ਦੁਸ਼ਮਣ ਤੁਸੀਂ ਪਹਿਲੇ ਕਰ ਦੇਖ ਇਹ ਤੋਂ ਨਾਰਮਲ ਗੱਲ ਆ ਇਹਦੇ ਜਿੱਡਾ ਉਯੂ ਕਰਨ ਦੀ ਲੋੜ ਨਹੀਂ ਭਾਜੀ ਜ਼ਖਮੀ ਹੈ ਨਾ ਮੈਨੂੰ ਤਾਂ ਜ਼ਖਮੀ ਉਹਨੂੰ ਕੀ ਕਹਿੰਦੇ ਇੰਨੇ ਕੁ ਟੱਕ ਦੱਸ ਉਹ ਯਾਰ ਜਿਹੜੇ ਬਰਛੀਆਂ ਤਲਵਾਰਾਂ ਨੇਜ਼ੇ ਖਾਧੇ ਹੋਣ ਜਿਹੜਾ ਪਤਾ ਨਹੀਂ ਕਿੱਦਾਂ ਕਿੱਦਾਂ ਕਿੱਥੋਂ ਕਿੱਥੋਂ ਬਚ ਕੇ ਆਇਆ ਉਹਨੂੰ ਦੋ ਟੱਕ ਇੱਥੋਂ ਮਾੜੇ ਜਿਹੇ ਕੀ ਕਹਿੰਦੇ 11 ਟਾਂਕੇ ਝੂੰਗੇ 'ਚ ਇੱਧਰ ਲੱਗੇ ਸੀ ਤੇ 11 ਇੱਧਰ ਲੱਗੇ ਸੀ 22 ਟਾਂਕੇ ਨਾਲ ਬੰਦਾ ਮਰ ਜਾਂਦਾ 11 ਇੱਧਰ ਟਾਂਕੇ ਕੀ ਬਾਲ ਜੰਮਿਆ ਇੱਥੋਂ ਤੋਂ 11 ਟਾਂਕੇ ਕਰਕੇ ਮਾਰ ਪਲੀਜ਼ ਬਰੀਕ ਸਲਾਈ ਵਾਲੀ ਲਵਾਏ ਸੀ ਉਹਨੇ ਬਰੀਕ ਟਾਂਕਾ ਸੀ ਓਕੇ ਅੱਛਾ ਬਰੀਕ ਸਲਾਈ ਬਰੀਕ ਸਲਾਈ ਬਖਾ ਉਹਨੂੰ ਕਹੇ ਬਖਾ ਛੋਟਾ ਰੱਖੀ ਜ਼ਰਾ ਅੱਛਾ ਬੁੱਢੀਆਂ ਵਾਲੀ ਗੱਲ ਕਰਦੇ ਆ ਛੋਟੇ ਬਖੇ ਵਾਲੇ ਲਵਾਏ ਨੇ ਅੱਛਾ ਫਿਰ ਜੀ ਯੂਸੀ ਬਾਈ ਮਰਜ਼ੀ ਆ ਤੁਹਾਡੀ ਬਾਤ ਉਧਰੋਂ ਅੱਛਾ ਫਿਰ ਉਧਰੋਂ ਸਾਹਮਣੇ ਦੁਸ਼ਮਣ ਦੁਸ਼ਮਣ ਅੱਛਾ ਉਹਨਾਂ ਨੇ ਦੇਖ ਕੇ ਕਹਿੰਦਾ ਯੂਸੀ ਘੇਰ ਲਓ ਅੱਜ ਹਾਂ ਸਾਹ ਜੀ ਇੱਕ ਨੇ ਮੈਨੂੰ ਇਧਰੋਂ ਫੜਿਆ ਇਧਰੋਂ ਮੈਨੂੰ ਅੱਜ ਚੱਕਰ ਆਏ ਨਾ ਉਹਨਾਂ ਨੇ ਕਿਹਾ ਯੂਸੀ ਅੱਜ ਤਾਂ ਤੈਨੂੰ ਮਾਰਨਾ ਵਾ ਅੱਜ ਤਾਂ ਤੇਰੀ ਮੌਤ ਆ ਮੈਂ ਕਿਹਾ ਤੁਹਾਡੇ ਬਖਤ ਚੰਗੇ ਆ ਤੁਹਾਡੇ ਬਹੁਤ ਬਖਤ ਚੰਗੇ ਕਿ ਯੂਸੀ ਸਿੱਧਾ ਬਲੱਡ ਦੇ ਕੇ ਆ ਰਿਹਾ ਤੇ ਯੂਸੀ 'ਚ ਅੱਜ ਹਿੰਮਤ ਨਹੀਂ ਹੈ ਤੇ ਅੱਜ ਮੇਰੇ ਲੱਤਾਂ 'ਚ ਨਾ ਉਹ ਸਖਤ ਨਹੀਂ ਹੈਗੀ ਤੁਹਾਡੇ ਨਾਲ ਲੜਨਾ ਜਾਓ ਅੱਜ ਤੁਸੀਂ ਮੈਨੂੰ ਮਾਫ਼ ਕੀਤਾ ਤੁਸੀਂ ਮੈਂ ਖੂਨ ਦੇ ਕੇ ਆਇਆ ਵਾ
ਤੇ ਮੈਂ ਤੁਹਾਡੇ ਨਾਲ ਲਾੜੀ ਸੀ ਉਹਨਾਂ ਦੇ ਵਿੱਚੋਂ ਇੱਕ ਬੰਦਾ ਕਹਿੰਦਾ ਉਸਤਾਦ ਜੀ ਉਹ ਜਿਹੜਾ ਬੰਦਾ ਆਪਣੇ ਨਾਲ ਗਿਆ ਨਹੀਂ ਉਹਦੀ ਮਾਂ ਨੂੰ ਖੂਨ ਦੇ ਕੇ ਆਇਆ ਇਹ ਦੁਸ਼ਮਣਾਂ 'ਚੋਂ ਹੀ ਉਹਨਾਂ ਦੀ ਕਿਸੇ ਦੀ ਮਾਂ ਲੱਗਦੀ ਸੀ ਵਿੱਚੋਂ ਅੱਛਾ ਉਹਨਾਂ ਨੇ ਕਿਹਾ ਯੂਸੀ ਸਾਨੂੰ ਬੜੀ ਮੁਸ਼ਕਲ ਲੱਭਦਾ ਤੂੰ ਅੱਜ ਤੈਨੂੰ ਅਸੀਂ ਮਾਰਨਾ ਮੈਂ ਕਿਹਾ ਮਾਰ ਲਓ ਫਿਰ ਹੱਤੇ ਨੂੰ ਮਾਰਨਾ ਅੱਜ ਤਾਂ ਮੈਂ ਤੁਹਾਡੇ 'ਤੇ ਹੱਥ ਚੁੱਕਣਾ ਹੀ ਮੇਰੇ 'ਚ ਜਾਨ ਹੀ ਨਹੀਂ ਹੈਗੀ ਟਾਂਕੇ ਲੱਗੇ ਹੋਏ ਆ ਸਹੀ ਗੱਲ ਉਹਨਾਂ ਨੇ ਉੱਥੇ ਪਲਾਨ ਬਣਾਇਆ ਉਹ ਕਹਿੰਦੇ ਇਹਨੂੰ ਨਾ ਡਾਕਟਰ ਦੇ ਚੜੀਏ ਇਹਨੂੰ ਕੋਲੋਂ ਖੂਨ ਦੇ ਕੇ ਇਹਨੂੰ ਸਿਹਤ ਸੈੱਟ ਕਰੀਏ ਪਹਿਲੇ ਫੇਰ ਮਾਰੀਏ ਫੇਰ ਮਾਰੀਏ ਯਾਨੀ ਨਾ ਹੱਤੇ ਨੂੰ ਨਹੀਂ ਮਾਰਨਾ ਹੱਤੇ ਨੂੰ ਉਹਨਾਂ ਦੀ ਬਰਾਬਰੀ ਤੇ ਆਵੇ ਹੈ ਉਹਦੇ ਗੈਰਤਮੰਦ ਦੁਸ਼ਮਣ ਉਹਨਾਂ ਦੇ ਵੀ ਅਸੂਲ ਸੀ ਕੁਝ ਅੱਛਾ ਸਾਜ ਉਹਨਾਂ ਨੇ ਯੂਸੀ ਅੱਜ ਚੁੱਕਿਆ ਜਾਂ ਠੀਪਾ ਚੁੱਕੀ ਦਾ ਬੜੇ ਸਕੂਨ ਨਾਲ ਵਿੱਚ ਰੱਖਿਆ ਮੈਨੂੰ ਗੱਡੀ 'ਚ ਲੈ ਗਏ ਹਸਪਤਾਲ ਅੱਛਾ ਉੱਥੇ ਜਾ ਕੇ ਸਾਜ ਜੀ ਉਹਨਾਂ ਨੇ ਜਦੋਂ ਦੋ ਤਿੰਨ ਬੋਤਲਾਂ ਮੇਰੇ ਖੱਲਕੀਆਂ ਉਹਨਾਂ ਦੇ ਅੱਛਾ ਉਹਨਾਂ ਨੇ ਤੈਨੂੰ ਖੂਨ ਦਿੱਤਾ ਖੂਨ ਦਿੱਤਾ ਕਿ ਤੂੰ ਲੈਵਲ ਤੇ ਆਵੇਂ ਉਸ ਸਮੇਂ ਫੇਰ ਤੈਨੂੰ ਮਾਰੀਏ ਫੇਰ ਮਾਰ ਵਾਹ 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 ਇਹ ਦੁਸ਼ਮਣ ਕਿਆ ਬਾਤ ਸਾਜ ਜੀ ਰਾਤ ਉੱਥੇ ਸਾਰੀ ਬਲੈਡ ਲੱਗਦਾ ਰਿਹਾ ਮੈਨੂੰ ਦੂਏ ਦਿਨ ਜਦੋਂ ਦੁਪਹਿਰ ਨੂੰ 11 ਕੁ ਵਜੇ ਆਏ ਤੇ ਮੈਨੂੰ ਜਦੋਂ ਉਹਨੇ ਤੰਦਰੁਸਤ ਦੇਖਿਆ ਮੈਂ ਵੀ ਉੱਠ ਕੇ ਖੜਾ ਆਇਆ ਤੇ ਮੈਂ ਜੋ ਅੱਖ ਮੇਰੀ ਭਰੀ ਜਦੋਂ ਆਲੇ ਦੁਆਲੇ ਦੇਖਿਆ ਤੇ ਉਹ ਵੀ ਟੈਟਮ ਟੈਟ ਤੇ ਯੂਸੀ ਨੂੰ ਹੁਣ ਮਾਰਨਾ ਤੇ ਹਸਪਤਾਲ 'ਚ ਵੀ ਰੌਲੇ ਪਏ ਆ ਯੂਸੀ ਦਾ ਦੁਸ਼ਮਣ ਵੀ ਵਿੱਚ ਹੀ ਆ ਤੇ ਯੂਸੀ ਵੀ ਹਸਪਤਾਲ ਇੱਥੇ ਅੱਜ ਕਤਲੋ ਗਾਰਤ ਹੋਣੀ ਆ ਉਹਨਾਂ 'ਚ ਇੱਕ ਨੇ ਕਿਹਾ ਨਹੀਂ ਇਹਨੂੰ ਚੌਂਕ 'ਚ ਹੀ ਲਿਜਾ ਕੇ ਮਾਰਨਾ ਉੱਥੇ ਹੀ ਉੱਥੇ ਹੀ ਉੱਥੇ ਕਿਤੇ ਜਿੱਥੇ ਕੱਲ੍ਹ ਮਿਲੇ ਸੀ ਜਿੱਥੇ ਕੱਲ੍ਹ ਚੁੱਕਿਆ ਸੀ ਅੱਛਾ ਤੇ ਉੱਥੇ ਕੀ ਸੀਗਾ ਨਹੀਂ ਨਹੀਂ ਉਹਨਾਂ ਨੇ ਉੱਥੇ ਜਿੱਥੇ ਘੇਰਿਆ ਸੀ ਉਹਨਾਂ ਨੇ ਉੱਥੇ ਜਾ ਕੇ ਮਾਰਨਾ ਜਿੱਥੋਂ ਦੁਸ਼ਮਣੀ ਸ਼ੁਰੂ ਹੋਈ ਸੀ ਉੱਥੇ ਜਿੱਥੋਂ ਉਹਨਾਂ ਨੇ ਘੇਰਿਆ ਸੀ ਅੱਛਾ ਫੇਰ ਲੈ ਗਏ ਮੈਨੂੰ ਉੱਥੇ ਲਿਜਾ ਕੇ ਅੱਛਾ ਉਹਨਾਂ ਨੇ ਉਸਤਾਦ ਜੀ ਪਹਿਲੇ ਮੇਰੇ ਨਾਲ ਚੌਂਕ 'ਚ ਖੜੇ ਕਰਦੇ ਸਾਰੇ ਉਹਨੇ ਕਿਹਾ ਤਵਾ ਨਾ ਹੀ ਪੂਰੀ ਆ ਮੈਂ ਕਿਹਾ ਪੂਰੀ ਆ ਉਹਨੇ ਪੜਕ ਮੇਰੇ ਚਪੇੜ ਮਾਰੀ ਨਹੀਂ ਇਹ ਬਣਦੀ ਬਣਦੀ ਸਹੀ ਗੱਲ ਅੱਛਾ ਮੈਂ 2 ਫੁੱਟ ਡਿੱਗਿਆ ਤੇ ਮੈਂ ਇੰਜ ਕਰਕੇ ਡਿੱਗਿਆ ਉਧਰੋਂ ਉਹਨੇ ਮੈਨੂੰ ਚੁੱਕਿਆ ਗਿਰੇ ਬੰਨੋ ਕਹਿੰਦਾ ਬਲੱਡ ਪੂਰਾ ਵਾ ਮੈਂ ਕਿਹਾ ਪੂਰਾ ਵਾ ਉਹਨੇ ਠਾਹ ਚਪੇੜ ਫੇਰ ਮੇਰੀ ਉਧਰ 7-8 ਜਣੇ ਦੇ ਮੇਰੇ ਚਪੇੜਾ ਮਾਰੀਆਂ ਮੈਨੂੰ ਤੂੰ ਕਿਉਂ ਮਾਰ ਰਿਹਾ ਅੱਗੋਂ ਮੈਨੂੰ ਕਹਿਣ ਤੂੰ ਵੀ ਮਾਰ ਸਾਡੇ ਤੇ ਹੱਥ ਚੁੱਕ ਜਿੱਦਾਂ ਉਦੋਂ ਤੇਰੇ ਕੋਲ ਕੰਮ ਹੋਏ ਸੀ ਮੈਂ ਕਿਹਾ ਹੁਣ ਨਾ ਖੂਨ ਹੁਣ ਨਾ ਤੁਹਾਡੇ ਤੇ ਹੱਥ ਚੁੱਕਿਆ ਜੀ ਕਿਉਂ ਬਲੱਡ ਗਲਤ ਲੱਗ ਗਿਆ ਸੀ ਨਹੀਂ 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 ਉਸਤਾਦ ਜੀ ਉਹਨਾਂ ਨੇ ਮੈਨੂੰ ਗਰੀਬਾਨੋਂ ਫੜ ਘੜੀਸ ਮੈਨੂੰ ਕਹਿੰਦੇ ਸਾਨੂੰ ਮਾਰ ਸਾਨੂੰ ਕੁਛ ਕਰ ਮੈਂ ਕਿਹਾ ਹੁਣ ਨਾ ਯੂਸੀ ਨੇ ਉਹ ਕਿਉਂ ਤੂੰ ਕਿਉਂ ਨਹੀਂ ਮਾਰਨ ਦਿਆ ਉਸਤਾਦ ਜੀ ਉਹਨਾਂ ਨੂੰ ਮੈਂ ਡਾਇਰੈਕਟ ਕਿਹਾ ਮੈਂ ਕਿਹਾ ਓਏ ਹੁਣ ਤੁਹਾਡਾ ਖੂਨ ਯੂਸੀ ਦੀਆਂ ਰਗਾਂ 'ਚ ਦੌੜਨ ਡਿਆ ਵਾ ਓਏ ਹੋਏ ਹੁਣ ਯੂਸੀ ਨੇ ਤੁਹਾਡੇ ਤੇ ਹੱਥ ਨਹੀਂ ਚੁੱਕਣਾ ਜੋ ਮਰਜ਼ੀ ਕਰ ਓਏ ਇਹ ਆਉਂਦਾ ਹੀ ਜਿਹੜੇ ਆਸਾਨਮੰਦ ਹੁੰਦੇ ਨੇ ਸਹੀ ਗੱਲ ਆ ਵੱਡੀ ਦਲੀਲ ਉਹਨਾਂ ਦਾ ਖੂਨ ਲਵਾ ਕੇ ਉਹਨਾਂ ਦੇ ਹੱਥ ਚੁੱਕਣਾ ਬਗੈਰਤੀ ਆ ਉਸਤਾਦ ਜੀ ਨੇ 3-4 ਵਾਰੀ ਪੁੱਛਿਆ ਓਏ ਨਹੀਂ ਲੜਨਾ ਮੈਂ ਕਿਹਾ ਨਹੀਂ ਲੜਨਾ ਫੇਰ ਉਹਨੇ ਬਦਮਾਸ਼ ਨੇ ਕਿਹਾ ਨਹੀਂ ਲੜਨਾ ਮੈਂ ਕਿਹਾ ਨਹੀਂ ਲੜਨਾ ਕਹਿੰਦਾ ਚੱਲ ਫਿਰ ਸਾਡਾ ਖੂਨ ਵਾਪਸ ਕਰ ਆਹੋ ਸਹੀ ਆ ਉਹਨਾਂ ਦੀ ਵੀ ਗੱਲ ਭਾਈ ਫੇਰ ਲੈ ਗਏ ਮੈਨੂੰ ਵਾਪਸ ਉੱਥੇ ਫੇਰ ਹਸਪਤਾਲ ਉੱਥੇ ਜਾ ਕੇ ਅਗਲੇ ਨੇ ਜਿੱਦਾਂ ਖੂਨ ਦਿੱਤਾ ਸੀ ਉਦਾਂ ਹੀ ਵਾਪਸ ਕਢਾਇਆ ਸਰ ਹਾਂ ਯਾਰ ਤੂੰ ਵੈਸੇ ਇਹਦੇ ਨਾਲ ਬਿੱਤ ਛੋਟੀ ਜਿਹੀ ਟੂਟੀ ਲਵਾ ਲੈਂਦਾ ਇੱਥੇ ਜਦੋਂ ਮਰਜ਼ੀ ਕੱਢ ਲੈ ਜਦੋਂ ਮਰਜ਼ੀ ਅੱਛਾ ਫੇਰ ਅਸੂਲ ਅਸੂਲ ਹੀ ਹੁੰਦੇ ਆ ਅੱਛਾ ਫੇਰ ਉਸਤਾਦ ਜੀ ਉਹਨਾਂ ਨੇ ਜਿੰਨੀਆਂ ਬੋਤਲਾਂ ਮੈਨੂੰ ਦਿੱਤੀਆਂ ਸੀ ਉਹਨਾਂ ਨਾਲੋਂ ਇੱਕ ਵੱਧ ਹੀ ਕੱਢ ਲਈ ਪਹਿਲੇ ਨਾਲੋਂ ਉਹਨਾਂ ਨੇ ਆਉਣ ਜਾਣ ਦਾ ਕਿਰਾਇਆ ਵੀ ਪਾ ਲਿਆ ਹੋਰ ਕਮਜ਼ੋਰੀ ਹੋ ਗਈ ਉੱਥੇ ਉਹ ਡਾਕਟਰ ਮੇਰਾ ਵਾਕਫ ਸੀ ਉਹਨੂੰ ਪਤਾ ਸੀ ਕਿ ਯੂਸੀ ਵੱਡਾ ਬੰਦਾ ਵਾ ਤੇ ਇਹਦੇ ਕੋਲੋਂ ਤਾਂ ਬਚਣਾ ਬਹੁਤ ਨਿਆਬ ਕੰਮ ਆ ਉਹਨੇ ਆਪਣੇ ਕੋਲੋਂ ਮੈਨੂੰ ਖੂਨ ਛੂਨ ਲਾ ਕੇ ਮੈਨੂੰ ਨਾ ਉਹਨੇ 3-4 ਦਿਨਾਂ ਦੇ ਵਿੱਚ ਮਜ਼ਬੂਤ ਕਰ ਦਿੱਤਾ ਕਿ ਤੁਰਨ ਫਿਰਨ ਜੋਗਾ ਹੋ ਜਾਵੇ ਮਟਲ ਲਾਇਆ ਸੀ ਹਾਂ ਵੀਰੇ ਅੱਛਾ ਸਰ ਇੱਥੇ ਖੂਨ ਲੈਵਲ ਹੋ ਗਿਆ ਹੁਣ ਉਹਨਾਂ ਦਾ ਉਧਰ ਚਲਾ ਗਿਆ ਨਹੀਂ ਜਿਹੜਾ ਉਹਨਾਂ ਨੇ ਖੂਨ ਦਿੱਤਾ ਸੀ ਨਾ ਉਹ ਉਹਨਾਂ ਨੇ ਕੱਢ ਕੇ ਇੱਕ ਐਕਸਟਰਾ ਬੋਤਲ ਵੀ ਕੱਢ ਲਈ ਹੁਣ ਉਹਨਾਂ ਨਾਲ ਖੂਨ ਬਣ ਗਿਆ ਉਹ ਫਿਰ ਡਾਕਟਰ ਨੇ ਇੱਕ ਬੋਤਲ ਲਾ ਕੇ ਉਹਨਾਂ ਕ ਕਰਤਾ ਜਿੰਨਾ ਕਿ ਦੁਸ਼ਮਣਾਂ ਨੂੰ ਮਿਲਿਆ ਸੀ ਜਿਸ ਹਾਲਤ 'ਚ ਫਿਰ ਤੁਰ ਸਕੇ ਫਿਰ ਤੁਰ ਉਹਨਾਂ ਕ ਕਰਤਾ ਯਾਨੀ ਇਹਦੀ ਬੋਤਲ ਹੁਣ ਉਹਨਾਂ ਨਾਲ ਵਾ ਹਾਂ ਇੱਕ ਬੋਤਲ ਤੇ ਉਹਨਾਂ ਨਾਲ ਹੈ ਨਾ ਕਿਰਾਇਆ ਦੇ ਹੈ ਨਾ ਦੋ ਇਹਨੇ ਦਿੱਤੀਆਂ ਪਹਿਲੇ ਹਾਂ ਇੱਕ ਉਸ ਤੋਂ ਬਾਅਦ 3 ਉਹਨਾਂ ਨੇ ਇਹਨੂੰ ਦਿੱਤੀਆਂ ਹਾਂ 5 ਹੋ ਗਈਆਂ 4 ਉਹਨਾਂ ਨੇ ਵਾਪਸ ਲੈ ਲਈਆਂ 9 ਹੋ ਗਈਆਂ ਠੀਕ ਆ ਤੇ ਤੂੰ ਦੋ ਮਸਾਂ ਦੇ ਪਾ ਲਓ 8 ਸੋਚਿਆ ਸੀ ਨਾ ਤੂੰ ਹਾਂ ਕਿਆ 8 ਇੰਨੀਆਂ ਕੁ ਬੋਤਲਾਂ ਬਣ ਜਾਂਦੀਆਂ ਯੂਸੀ ਦੀਆਂ ਹਾਂ ਅੱਛਾ ਸਹੀ ਗੱਲ ਉਸਤਾਦ ਜੀ ਮੈਂ ਤੁਰਨ ਫਿਰਨ ਜੋਗਾ ਹੋ ਗਿਆ ਫੇ ਤੇ ਮੈਂ ਕਿਹਾ ਯੂਸੀ ਅੱਜ ਘਰ ਨੂੰ ਚੱਕਰ ਲਾਇਆ ਹਾਂ 250 ਦਿਨ ਹੋ ਗਿਆ ਤੇਰੇ ਕੋਲ ਸੀ 250 ਉਹੀ 250 ਉਹ ਕਿਰਾਇਆ ਤਾਂ ਉਹਨਾਂ ਨੇ ਲੱਭਣੇ ਦਿੱਤਾ ਚੁੱਕ ਕੇ ਆਪੇ ਲਈ ਜਾਂਦੇ ਸੀ ਆਪੇ ਹੀ ਲਿਆਉਂਦੇ ਅੱਛਾ ਫੇਰ ਉਹ 250 ਮੇਰੀ ਜੇਬ 250 ਆਹ ਨਹੀਂ ਸਹੀ ਹੈ ਫੇਰ ਉਹਨਾਂ ਨੇ ਤੈਨੂੰ ਮੈਂ ਕਹਿਣੀ ਇਸੇ ਕਿਰਾਏ ਦੇ ਚੱਕਰ 'ਚ ਉਹਨਾਂ ਨੇ ਇੱਕ ਬੋਤਲ ਵੱਢ ਕੇ ਕੱਢ ਲਈ ਉਹ ਕਿਰਾਇਆ ਕਰਾਇਆ ਉਹੀ ਮੇਰੀ ਜੇਬ 'ਚ ਤਾਜ ਨੇ ਮੈਨੂੰ ਚੌਕਸ ਕਰਤਾ ਮੈਂ ਉੱਥੋਂ ਰਕਸ਼ੇ ਨੂੰ ਹੱਥ ਦਿੱਤਾ ਉਹਨੂੰ 150 ਰੁਪਇਆ ਦਿੱਤਾ 200 ਉਹਨੇ ਰਕਸ਼ੇ ਵਾਲੇ ਨੇ ਮੈਨੂੰ ਦਰਵਾਜ਼ੇ ਮੋਰੇ ਮੇਰੇ ਘਰ ਲਾ ਦਿੱਤਾ ਅੱਛਾ ਤੇ 50 ਰੁਪਏ ਮੇਰੇ ਕੋਲ ਬਕਾਇਆ ਬਚੇ ਤੇ ਠੀਕ ਮੈਂ ਬਿਲਕੁਲ ਫਿੱਟ ਕਿ ਹੁਣ ਟੈਨਸ਼ਨ ਕੋਈ ਨਹੀਂ ਹੈਗੀ ਮੈਂ ਕਿਹਾ ਯੂਸੀਆ ਜੱਲਾ ਦਾ ਨਾਲ ਲੈ ਲਈ ਤੂੰ ਫਿੱਟ ਹੋ ਗਿਆ ਪਰ ਯਾਰ ਉਹਨਾਂ ਕੋ ਹੋ ਗਿਆ ਨਾ ਬਸ ਹੋ ਗਿਆ ਦਰਵਾਜ਼ਾ ਖੜਕਾਇਆ ਮੈਂ ਤੇ ਸਾਹਮਣੇ ਮੇਰੇ ਐਕਸੀਡੈਂਟ ਹੋ ਗਿਆ ਕਿੱਥੇ ਅੰਦਰ ਨਹੀਂ ਨਹੀਂ ਯਾਰ ਇਦਾਂ ਦਰਵਾਜ਼ਾ ਖੜਕਾਇਆ ਇਦਾਂ ਮੈਂ ਗਲੀ ਵੱਲ ਦੇਖਿਆ ਅੱਛਾ ਗਲੀ 'ਚ ਐਕਸੀਡੈਂਟ ਹੋਇਆ ਮੈਂ ਕਿਹਾ ਪਤਾ ਨਹੀਂ ਤੂੰ ਦਰਵਾਜ਼ਾ ਖੜਕਾਇਆ ਤੇ ਸਾਹਮਣੇ ਐਕਸੀਡੈਂਟ
तो उधरों बच्चे का प्यो दौड़िया आन दिया उन्होंने भी मैं नाल रक्शे च बिठाया उत्थे उन्होंने भला क्यों बिठाया सी किराया नहीं सी 50 रुपये से मेरे को 250 बनना सी फिर मैं बच्चे के प्यो भी नाल ही बिठा लिया अच्छा बच्चा है जो उत्थे जाके एमरजेंसी च दाखिल कराया देने लगा जे खून यूसी भाई मैं हां जी इस बच्चे का बाप के नाल हैगा वो बोलन लगा कि हां हां मैं कहा मैं ही है यार सारा कुछ प्यो ने फिर चंडा नहीं मारिया तेरे के जो मैं खड़ा हूं पूछना तो जरूरी होंगे ना वो डॉक्टर ने जो मैंने पूछया वा तो मैं कहा डॉक्टर साहब हम रौला की है कहना ब्लड चाहिए बच्चे नु खून लगना सी वाकई बड़ा खून है इस उत्थे उस्ताद जी फिर मैं कहा तू ले ला यूसी का खून ले वो किदा देता तू फिर तकरीबन तीन बोतल टोटल एदा ही हां चलो तीन रह गई है नाल तीन फरीद भाई मैं कहना रोज रोज बोतल दे जान दा सी मैनू 10 मिनट दो दिन आराम करन नू भी मिलदे सी 6 महीने की गल वा जिहड़ी मैं तुहानू यकदम सुनाउण चंगा रहा ठीक हो गया उहने कर लिया पूरा खून की खून है जो हर बंदे लग जाता यूसी पॉजिटिव मेरी गल सुनो अच्छा जी बच्चे खून दिता साजी बच्चे मैं खून नहीं दिता भरावो गल तो पूरी सुनी आपस तबलीक कर लग पे वाकया मेरे ना होया वा मैं पुछनी नहीं अच्छा जी अच्छा जी ओके चलो भाजी चलो जोड़े ना उस्ताद जी तुम सुन लो भाई बैग च रू रखा हों मेरी गल सुन पे अच्छा अच्छा उस्ताद जी मैं इंज करके ना उत्थे एक मेरा दोस्त सी उन्हें मैं फोन मारिया डॉक्टर ने मैं कहा अपना नंबर दे जी उदे आ बच्चा फोन यार नंबर मोबाइल ते मैं बंद फोन मारना उन्हें मोबाइल ते नंबर मिला मैं अपने दोस्त नूं फोन किया मैं लियाकत किथे आ कहिंदा भाजी घरे ही आ मैं एक बच्चे नूं एमरजेंसी खून चाहिए कहिंदा भाजी मैं पहुंच जाना मैं कहा नहीं तू उत्थे ही रह डॉक्टर मैं कहा चल मेरे नाल उहदे घरों खून लै के आई नहीं भारी उसी दे वाह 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 फिर उहदे प्यो ने मैं कहा तू बच्चे दे कोल रहना वा हां मैं उहनूं नाल लग्या वा डॉक्टर दे घर गया उहदे दोस्त अपने दे घर गया उहने बैठक खोली मैं उहनूं बैठक च मुद्दा कर लिया मैं कहा इहनूं ब्लड कढ डॉक्टर मिंट ला नहीं ब्लड उहदे कित्थों मोहरियां चों कढणा खून कट के इधरली साइड ते उधर मेरे ला दे मेनू दे या हस्पताल जाके कढ़ ली मेनू टूथी हो दे आहो भी नहीं कोई चीज हैगी ते चल इधर पा दे इधको जाके कढ़ ली ओदा ते इत्थे हुण टूटी लगी है ਉਧਰੋਂ ਦੀ ਪਾਈ ਜਾ ਰਿਹਾ ਉਧਰੋਂ ਦੀ ਕੱਢ ਅੱਛਾ ਫੇਰ ਸਰ ਮਾਦਰਤ ਇਹ ਮੰਨਣੇਬਲ ਨਹੀਂ ਹੈਗੀ ਗੱਲ ਜਿਹੜੀ ਇਹ ਕਰੰਡੇ ਨੇ ਨਾ ਇਹ ਸਿਰਫ ਛੱਡਣੇਬਲ ਹੀ ਆ ਅੱਛਾ ਆ ਮੰਨਣੇਬਲ ਹੈਗੀ ਆ ਕਿ ਇਧਰਲੀ ਸਾਈਡ ਤੇ ਬੈੱਡ ਤੇ ਮਰੀਜ਼ ਪਿਆ ਹੋਵੇ ਇਧਰਲੀ ਸਾਈਡ ਤੋਂ ਲਾਈਵ ਖੂਨ ਉਹਨੂੰ ਜਾਣ ਰਿਹਾ ਹੋਵੇ ਉਹ ਠੀਕ ਵਾ ਤੇ ਇਦਾਂ ਖੂਨ ਆ ਨਹੀਂ ਸਕਦਾ ਹਾਂ ਲਾਈਵ ਮੌਲਾ ਜੱਟ ਚ ਨਹੀਂ ਜਦੋਂ ਸੁਲਤਾਨ ਰਹੀ ਤੇ ਨੂਰੀਨਾਥ ਸਾਹਿਬ ਦੇ ਇਕੱਠਾ ਲੱਗਾ ਹੁੰਦਾ ਕਹਿੰਦੇ ਲਾ ਅੱਲਾ ਤੁਹਾਡੀ ਖੈਰ ਕਰੇ ਅੱਛਾ ਸੱਚ ਦਾ ਹੋਕਾ ਤੁਸੀਂ ਪਰ ਹਾਂ ਬਿਲਕੁਲ ਅੱਛਾ अच्छा उन्हें डायरेक्ट यानी उधरों उधर तो उधरों उधर उन्हें ला के तो तेरे लिए ट्रांसफर कर मैं फिर खून मैं भी मेरे लिए इंसाफ उस्ताद जी यार उन्हें चाहिए थी कोला मंगा लेंगे खून का कोला फाड़ लिया नाल लिया करो आहो जल तू कोला कटिंग करा ला तेनू होश आ अच्छा यार तू उस्ताद जी मैं भी फिर इंसाफ करना सी मैं इंज करके अपनी बांह फड़ी है उन्होंने मैं इधर खून भरना शुरू कर दे
ਜਿੱਦਾਂ ਇਹਦਾ ਖੂਨ ਭਰੀ ਜਾਂਦਾ ਸੀ ਇੱਦਾਂ ਦਾ ਡੋਲਾ ਫੁੱਲੀ ਜਾਂਦਾ ਸੀ ਅੱਛਾ ਯਾਨੀ ਕਿ ਮੈਂ ਇੱਥੇ ਬਾਂਹ ਕੁੱਟੀ ਰੱਖੀ ਯਾਨੀ ਇਹਦਾ ਤੂੰ ਲੈ ਉਹਦਾ ਲੈਦਾ ਹੀ ਰੱਖਿਆ ਉਹਦਾ ਲੈਦਾ ਹੀ ਬਲੱਡ ਰੱਖਿਆ ਤੇ ਅੰਦਰ ਮਿਕਸ ਨਾ ਹੋਵੇ ਮਿਕਸ ਨਾ ਹੋਵੇ ਹਾਂ ਠੀਕ ਹੈ ਠੀਕ ਇੰਜ ਕਰਕੇ ਮੈਂ ਬਾਂਹ ਫੜੀ ਆ ਉਹਨੇ ਬਲੱਡ ਪੂਰਾ ਕੀਤਾ ਵਾ ਮੈਂ ਕਿਹਾ ਚਲੋ ਜੀ ਡਾਕਟਰ ਸਾਹਿਬ ਇੰਜ ਕਰਕੇ ਹੀ ਚਲੇ ਗਏ ਹਾਂਜੀ ਉੱਥੇ ਅੱਛਾ ਫਿਰ ਹਸਪਤਾਲ ਗਏ ਆ ਉੱਥੇ ਇੰਜ ਕਰਕੇ ਉਹਨੇ ਬੱਚੇ ਨੂੰ ਲਾਇਆ ਵਾ ਤੇ ਨਾਲ ਉਹਨੇ ਸਿਰਿੰਜ ਲਾ ਦਿੱਤੀ ਆ ਉਹ ਬੱਚੇ ਦੇ ਤੇ ਮੇਰਾ ਖੂਨ ਉਧਰ ਨੂੰ ਜਾਣਾ ਸ਼ੁਰੂ ਹੋ ਗਿਆ ਓਕੇ ਨਿਕਲ ਗਿਆ ਬੱਚੇ ਨੂੰ ਹੋਸ਼ ਆਉਣੀ ਸ਼ੁਰੂ ਹੋ ਗਈ ਓਕੇ ਬੱਚਾ ਤੰਦਰੁਸਤ ਹੋ ਗਿਆ ਹਾਂ ਫਿਰ ਉਸਤਾਦ ਜੀ ਮੈਂ ਵਾਪਸੀ ਆਉਂਦਾ ਡਾਕਟਰ ਵਾਲੇ ਨੰਬਰ ਤੇ ਉਸੇ ਬੰਦੇ ਦਾ ਫੋਨ ਆ ਗਿਆ ਜਦੋਂ ਕੋਈ ਮੈਂ ਖੂਨ ਲੈ ਕੇ ਆਇਆ ਹਾਲੇ ਹਸਪਤਾਲ ਦੇ ਬਾਹਰ ਹੀ ਸੀ ਅੱਛਾ ਡਾਕਟਰ ਦੌੜਾ ਆਇਆ ਮੇਰੇ ਵੱਲ ਨੂੰ ਮੈਂ ਕਿਹਾ ਕੀ ਗੱਲ ਕਹਿੰਦਾ ਯਾਰ ਉਹ ਬੁੱਢੀ ਇੱਕ ਗਾਲਾਂ ਕੱਢਣ ਡਈ ਆ ਫੋਨ ਤੇ ਹੈ ਅੱਛਾ ਕਿਉਂ ਡਾਕਟਰ ਦੇ ਫੋਨ ਤੋਂ ਜੋ ਕੀਤਾ ਸੀ ਅੱਛਾ ਡਾਕਟਰ ਮੈਂ ਪੁੱਛਿਆ ਤੇ ਉਹ ਕਹੇ ਕਿਹੜਾ ਵਾ ਤੂੰ ਇਦਾਂ ਦਾ ਯੂਸੀ ਸਾਡੇ ਮਹੱਲੇ ਚ ਵੀ ਹਰ ਪਾਸੇ ਯੂਸੀ ਯੂਸੀ ਹੋਈ ਪਈ ਤੂੰ ਰੱਖ ਰਵੇ ਕੱਖ ਨਾ ਫਲਾਨਾ ਢੀਂਗੜਾ ਮੈਂ ਕਿਹਾ ਮਾਂ ਜੀ ਗੱਲ ਕੀ ਹੋਈ ਆਵੇ ਕਿਸੇ ਦੀ ਆਈ ਤੈਨੂੰ ਤੀਲੀ ਲੱਗੇ ਤੈਨੂੰ ਮੌਤ ਪਵੇ ਇਦਾਂ ਦੀਆਂ ਗੱਲਾਂ ਕੀੜੇ ਬਹਿਣ ਟੁੱਟ ਪੈਣ ਇਦਾਂ ਤੀਆ ਇਦਾਂ ਮੈਂ ਰੱਖਿਆ ਕੰਨ ਤੇ ਕਹੀ ਜਾਓ ਤੁਸੀਂ ਕਹੀ ਜਾਓ ਮੈਨੂੰ ਮੈਂ ਇਦਾਂ ਹੀ ਕੰਨ ਤੇ ਰੱਖਿਆ ਫਿਰ ਇੰਜ ਕਰਕੇ ਮੈਂ ਕੰਨ ਨਾਲ ਫੋਨ ਲਾਇਆ ਉਹ ਕਹਿੰਦੀ ਵੇ ਲਾਂ ਤੀਆ ਯੂਸੀ ਅੱਛਾ ਯਾਰ ਤੂੰ ਕਹਿ ਵੀ ਮੈਂ ਕੰਨ ਨਾਲ ਫੋਨ ਲਾਇਆ ਇੰਜ ਕਰਕੇ ਹੀ ਲਾਉਂਦੇ ਆ ਇੰਜ ਕਰਕੇ ਵੀ ਕਦੀ ਕਿਸੇ ਨੇ ਲਾਇਆ ਕਹਿੰਦੀ ਮੇਰੇ ਪੁੱਤ ਨੂੰ ਤਾਂ ਅੱਗੇ ਡਾਕਟਰ ਨੇ ਖੂਨ ਦੱਸਿਆ ਸੀ ਉੱਤੋਂ ਤੂੰ ਕੱਢ ਕੇ ਲੈ ਗਏ ਆ ਉਹ ਤਾਂ ਅੱਗੇ ਬਿਮਾਰ ਠਮਾਰ ਸੀ ਅੱਜੇ ਤਾਂ ਤੂੰ ਬੱਚੇ ਨੂੰ ਲਵਾਇਆ ਆਹੋ ਜਿਹਦਾ ਜਾ ਕੇ ਲੈ ਗਏ ਹਾਂਜੀ ਉਹ ਸੋਫੇ ਤੇ ਗਸ਼ੀ ਖਾ ਕੇ ਡਿੱਗਿਆ ਹੋਇਆ ਸੀ ਮੈਂ ਲੈ ਆਇਆ ਬਲੱਡ ਮੈਂ ਪਤਾ ਨਹੀਂ ਕੀਤਾ ਉਹ ਬੇਹੋਸ਼ ਪਿਆ ਰਿਹਾ ਅੱਛਾ ਉਹਨੂੰ ਅੱਗੇ ਖੂਨ ਦੀ ਲੋੜ ਸੀ ਉਹਨੂੰ ਅੱਗੇ ਖੂਨ ਦੀ ਮਾਂ ਉਹਦੀ ਨੇ ਮੈਨੂੰ ਬੜਾ ਬੋਲੀ ਉੱਥੇ ਫੋਨ ਬੰਦ ਕਰ ਦੇਣਾ ਮੈਂ ਇੰਜ ਕਰਕੇ ਫਿਰ ਫੋਨ ਬੰਦ ਕੀਤਾ ਸਾਹਿਬ ਜੀ ਅੱਛਾ ਉਹ ਥੱਲੇ ਰੱਖਿਆ ਉੱਥੋਂ ਮੈਂ ਰਕਸ਼ਾ ਕਰਾਇਆ ਨਾਲ ਡਾਕਟਰ ਨੂੰ ਲਿਆ ਮੈਂ ਕਿਹਾ ਡਾਕਟਰ ਸਾਹਿਬ ਤੁਹਾਡੇ ਕੋਲ ਮੋਟਰਸਾਈਕਲ ਹੈ ਕਹਿੰਦਾ ਨਹੀਂ ਕਾਰ ਕਿਹੜਾ ਵਾ ਇਹਦੇ ਨਾਲ ਜਿਹੜਾ ਇਹਦੇ ਨਾਲ ਹੀ ਰਹਿੰਦਾ ਹੈ ਪੁੱਤਰ ਇਹਨੂੰ ਹੀ ਦੌੜਾ ਦੌੜਾ ਕੇ ਫੋਨ ਕਹਿੰਦਾ ਤੇਰਾ ਫੋਨ ਆਇਆ ਜੀ ਤੇਰਾ ਫੋਨ ਕਰ ਲਾ ਆ ਤੇਰੀ ਮਿਹਰਬਾਨੀ ਖੂਨ ਦੇ ਦੇ ਆ ਕੀ ਇੱਕ ਕਿਹੜਾ ਡਾਕਟਰ ਆ ਇੱਕ ਡਾਕਟਰ ਹੁੰਦਾ ਨਾ MBBS ਹਾਂ ਉਹ ਯੂਸੀ ਸਪੈਸ਼ਲਿਸਟ ਸੀ ਕੱਲਾ ਸਿਰਫ ਇਹਦਾ ਅੱਛਾ ਫਿਰ ਉਸਤਾਦ ਜੀ ਡਾਕਟਰ ਨੇ ਮੈਂ ਬੱਚੇ ਬਚਾਏ ਸੀ ਇੱਕ ਜਗ੍ਹਾ ਤੋਂ ਅੱਛਾ ਅੱਛਾ ਉਹ ਮੈਂ ਉੱਥੇ ਗਿਆ ਫਿਰ ਭਰਾਵਾ ਉਹਦੇ ਬੈਠਕ 'ਚ ਡਾਕਟਰ ਨੂੰ ਨਾਲ ਮੈਂ ਕਿਹਾ ਡਾਕਟਰ ਸਾਹਿਬ ਕੰਮ ਖਰਾਬ ਹੀ ਆ ਮੇਰਾ ਖੂਨ ਇਹਨੂੰ ਲਾ ਦੇ ਪਿਛਲੇ ਦੁਸ਼ਮਣਦਾਰਾਂ ਦੇ ਦੋ ਇਹਦੇ ਕੋਲ ਆਪਣੀਆਂ ਸੀ ਹੁਣ ਤਿੰਨ ਬੋਤਲਾਂ ਚ ਤੂੰ ਉਹਨਾਂ ਨੂੰ ਕਿੰਨਾ ਦੇਣਾ ਹਿਸਾਬ ਰੱਖਣਾ ਅਸੀਂ ਵੱਧ ਘੱਟ ਨੀ ਹੋਣ ਦੇਣਾ ਅੱਛਾ ਫੇਰ ਪੂਰਾ ਦਊਂਗਾ ਸਾਹ ਜੀ ਉਹਨੂੰ ਬੰਦੇ ਨੂੰ ਨਾ ਅੱਧੀ ਬੋਤਲ ਖੂਨ ਦੀ ਮੈਂ ਦਿੱਤੀ ਅੱਛਾ ਤੇ ਉਹਨੂੰ ਹੋਸ਼ ਆ ਗਈ ਸਾਰਾ ਕੁਛ ਤੰਦਰੁਸਤ ਹੋ ਗਿਆ ਮੈਂ ਕਿਹਾ ਡਾਕਟਰ ਸਾਹਿਬ ਖੂਨ ਬੰਦ ਕਰ ਦਿਓ ਤੇਰੇ ਸਾਹਮਣੇ ਬਰਾਬਰ ਹੋਣਾ ਹੁਣ 96 ਘੰਟੇ ਦੁਬਾਰਾ ਬਣ ਜਾਂਦਾ ਖੂਨ ਹਾਂਜੀ ਤੂੰ ਕੈਲਕੂਲੇਸ਼ਨ ਰਹਿਣ ਦੇ ਤੂੰ ਕਰ ਲੈ ਤੂੰ ਤੂੰ ਫਸਣਾ ਹੀ ਐਂਡ ਤੇ ਉਹਨੂੰ ਮੈਂ ਅੱਧੀ ਬੋਤਲ ਦਿੱਤੀ ਹੋਸ਼ ਚ ਆ ਗਿਆ ਉਹ ਕਹਿੰਦਾ ਜੀ ਅੱਧੀ ਬੋਤਲ ਹੋਰ ਦੇ ਪਿਆ ਹੀ ਉੱਥੇ ਕਹੀ ਜਾਵੇ ਡਾਕਟਰ ਨੂੰ ਕਹਿੰਦਾ ਮੈਂ ਕਿਹਾ ਡਾਕਟਰ ਸਾਹਿਬ ਦੇਖੋ ਬੱਚੇ ਦੀ ਜਾਨ ਬਚੀ ਆ ਅੱਧੀ ਬੋਤਲ ਇਹਨੇ ਦੇਤੀ ਅੱਧੀ ਮੈਂ ਦੇਤੀ ਹਿਸਾਬ ਬਰਾਬਰ ਉਹਨਾਂ ਹੀ ਸਵਾਬ ਇਹਨੂੰ ਉਹਨਾਂ ਹੀ ਮੈਨੂੰ ਅੱਧੀ ਬੋਤਲ ਦੇਣੀ ਉਹਨੂੰ ਖੂਨ ਹੁਣ ਮੈਂ ਅੱਧੀ ਬੋਤਲ ਦੇ ਕੇ ਉਹਨਾਂ ਸੁਲਾਹ ਕੀਤੀ ਉਹਦੀ ਮਾਂ ਨੂੰ ਕਿਹਾ ਮੈਂ ਕਿਹਾ ਤੇਰਾ ਪੁੱਤ ਹੋਸ਼ 'ਚ ਆ ਗਿਆ ਵਾ ਤੇ ਮੈਂ ਚੱਲਾਂ ਅੱਧੀ ਬੋਤਲ ਫਿਰ ਦਿੱਤੀ ਹਾਂ ਮੈਂ ਅੱਧੀ ਬੋਤਲ ਉਹਨੂੰ ਦੇ ਕੇ ਜਦੋਂ ਬਾਹਰ ਨਿਕਲਿਆ ਨਾ ਤੇ ਉਸਤਾਦ ਜੀ ਮੈਂ ਉੱਥੇ ਵੀ ਹੋਸ਼ ਹੋ ਕੇ ਡਿੱਗ ਗਿਆ ਓਏ ਹੋਏ ਹਸਪਤਾਲ 'ਚ ਨਹੀਂ ਉੱਥੇ ਘਰ ਉਹਦੇ ਘਰ ਦੇ ਬਾਹਰ ਯਾਰ ਹਸਪਤਾਲ 'ਚ ਕਿੱਥੇ ਯਾਰ ਪਾਗਲ ਆ ਤੁਸੀਂ ਉਹਦੀ ਗਲੀ 'ਚ ਡਿੱਗ ਪਿਆ ਹਾਂ ਡਾਕਟਰ ਨੇ ਜਦੋਂ ਦੇਖਿਆ ਨਾ ਡਾਕਟਰ ਨੇ ਕਿਹਾ ਇਹ ਗਲਤੀ ਦੇ ਨਾਲ ਇਹਨੇ ਬਲੱਡ ਦੇ ਹੀ ਇਹਨਾਂ ਦਿੱਤਾ ਕਿ ਹੁਣ ਇਹਨੂੰ ਖਤਮ ਹੋ ਗਿਆ ਇਹ ਬਚਾਉਣਾ ਮੁਸ਼ਕਲ ਮਰ ਗਿਆ ਉਹਨੇ ਵਰਮਨ ਟੂਟੂ ਮਰ ਕਿੱਥੇ ਗਿਆ ਉਹਨੇ ਵਰਮਨ ਟੂਟੂ ਤੇ ਫੋਨ ਕਰਕੇ ਤੇਜ਼ ਵਾਲੀ ਗੱਡੀ ਮੰਗਾਈ ਕਿ ਫੌਰੀ ਹਸਪਤਾਲ ਪਹੁੰਚੀ ਤੇਜ਼ ਵਾਲੀ ਹਾਂ ਅੱਛਾ ਤੇਜ਼ ਵਾਲੀ ਗੱਡੀ ਮੰਗਾਈ ਉਸਤਾਦ ਜੀ ਮੈਨੂੰ ਲੈ ਗਿਆ ਉੱਥੇ ਆਪਣੇ ਕਲੀਨਿਕ ਤੇ ਲੈ ਗਿਆ ਉਹ ਡਾਕਟਰ ਉਹ ਡਾਕਟਰ ਤੇਰੇ ਨਾਲ ਆ ਸਰ ਡਾਕਟਰ ਇਹਦੇ ਨਾਲ ਹੀ ਰਹਿੰਦਾ ਉਹ ਕਰਦਾ ਉਹ ਵਿਹਲਾ ਸੀ ਉਹ ਵੀ ਉਹ ਵੀ ਡਾਕਟਰ ਬਣਨ ਦਿਆ ਅੱਛਾ ਉਹਨੂੰ ਕਿਤੇ ਉਹਨਾਂ ਨੇ ਕਿਹਾ ਵੀ ਤੂੰ ਸਿਰਫ ਯੂਸੀ ਦੇ ਖੂਨ ਦਾ ਕੰਮ ਕਰਨਾ ਬਸ ਤੁਸੀਂ ਇਹ ਵੇਖੋ ਨਾ ਡਾਕਟਰ ਨੂੰ ਕਹਿਣ ਦਿਆ ਸੀ ਦੇ ਉਹ ਕਿਹੜਾ ਡਾਕਟਰ ਹੋਣਾ ਉਸ ਤੋਂ ਬਾਅਦ ਨਾ ਜਦੋਂ ਮੈਂ ਨਹਾਤਾ ਹੋ ਗਿਆ ਉਹ ਮੈਨੂੰ ਆਪਣੇ ਕਲੀਨਿਕ ਤੇ ਲੈ ਗਿਆ ਸ਼ੁਕਰ ਅਲਹਮਦੁਲਿਲਾ ਅੱਛਾ ਹਸਪਤਾਲ ਨਹੀਂ ਲੱਗਿਆ ਉੱਥੇ ਕਿਹੜਾ ਕੋ ਹੋ ਰਿਹਾ ਸੀ ਕੱਲਾ ਇਹ ਤੇ ਡਾਕਟਰ ਹੁੰਦੇ ਸੀ ਦੋਵੇਂ ਜਣੇ ਹੀ ਹੁੰਦੇ ਸੀ ਅੱਛਾ ਕਲੀਨਿਕ ਤੇ ਲੈ ਗਿਆ ਕਲੀਨਿਕ ਤੇ ਲੈ ਗਿਆ ਸਾਹ ਜੀ ਉਹਦੇ ਕੋਲ ਨਾ ਬਲੱਡ ਪਿਆ ਸੀ ਫ੍ਰਿਜ 'ਚ ਹਾਂ ਬੋਤਲਾਂ ਪੁਰਾਣਾ ਕੋਈ ਹਾਂ ਉਸਤਾਦ ਜੀ ਉਹਨੇ ਕਿਹਾ ਮੈਂ ਯੂਸੀ ਦਾ ਨਾ ਮੇਰੇ ਤੇ ਆਸਾਨ ਆ ਮੇਰੇ ਬੱਚੇ ਬਚਾਏ ਸੀ ਇਹਨੇ ਤੇ ਉਸਤਾਦ ਜੀ ਉਹਨੇ ਮੈਨੂੰ ਬਲੱਡ ਲਾ ਦਿੱਤਾ ਜਿਹੜਾ ਉਹਦੇ ਕੋਲ ਪਿਆ ਸੀ ਮੈਂ ਤਾਂ ਬੇਹੋਸ਼ ਸੀ ਆਪੇ ਉਹਨੇ ਕੋਲ ਨਾੜ ਨੂੜ ਲੱਭੀ ਯੂਸੀ ਨੂੰ ਕੀ ਪਤਾ ਨਾੜਾਂ ਕਿੱਥੇ ਹੁੰਦੀਆਂ ਅੱਛਾ ਠੀਕ ਹੈ ਠੀਕ ਹੈ
ਉਹਨੇ ਮੇਰੇ ਨਾਲਾਂ ਤੇ ਬਲੈਡ ਲਾ ਦਿੱਤਾ ਕਿੰਨਾ ਸੀ ਉਹ ਦੋ ਤੇ ਇੱਕ ਢਾਈ ਬੋਤਲ ਇੱਕ ਸੀ ਪੂਰੀ ਯਾਨੀ ਇੱਕ ਬੋਤਲ ਲੱਗ ਗਈ ਯਾਰ ਤੈਨੂੰ ਤੂੰ ਕੀ ਕਰਨਾ ਐਡਾ ਤੂੰ ਖੂਨ ਦਾ ਮੁਨਸ਼ੀ ਬਣਿਆ ਸਹੀ ਗੱਲ ਅੱਛਾ ਫਿਰ ਠਹਿਰ ਜਾ ਉਹਨਾਂ ਨੇ ਨਾਲੀ ਲਾਤੀ ਤੇਰੇ ਖੂਨ ਦੀ ਨਾਲੀ ਲਾਤੀ ਉਸਤਾਦ ਜੀ ਉਹ ਹੁਣ ਜਿਹੜਾ ਖੂਨ ਦਾ ਤਿਬਕਾ ਸੀ ਨਾ ਉਹ ਦੋ ਸੈਕਿੰਡ ਬਾਅਦ ਡਿੱਗਣਾ ਸੀ ਇੱਕ ਅੱਛਾ ਉਹ ਲਾ ਕੇ ਆਪ ਦਫ਼ਤਰ ਚਲਾ ਗਿਆ ਆਪਣੇ ਕੁੰਡੇ ਲਾ ਗਿਆ ਬਾਹਰੋਂ ਅੱਛਾ ਉਸਤਾਦ ਜੀ ਦੋ ਰਾਤਾਂ ਦੇ ਵਿੱਚ ਦੋ ਦਿਨ ਤੇ ਦੋ ਰਾਤਾਂ ਦੇ ਵਿੱਚ ਬੋਤਲ ਮੁੱਕੀ ਉਹ ਦੋ ਦਿਨ ਤੇ ਦੋ ਰਾਤਾਂ ਬੋਤਲ ਮੁੱਕੀ ਖੂਨ ਦੀ ਚਾਰ ਦਿਨ ਟੋਟਲ ਚਾਰ ਦਿਨ ਟੋਟਲ ਏਡੀ ਕਿਹੜੀ ਬੋਤਲ ਨੀਲੇ ਰੰਗ ਦੀ ਏਡਾ ਸਲੋ ਲਾ ਗਿਆ ਖੂਨ ਉਸਤਾਦ ਜੀ ਯੂਸੀ ਦੇ ਖੂਨ ਲੱਗਣਾ ਸੀ ਪਹਿਲੇ ਤਾਂ ਮੈਨੇਜ ਹੀ ਨਹੀਂ ਸੀ ਹੁੰਦਾ ਕਿ ਯੂਸੀ ਦੇ ਅੰਦਰ ਖੂਨ ਜਾਊਗਾ ਕਿ ਨਹੀਂ ਉਹ ਕਹਿੰਦਾ ਨੀਲੇ ਰੰਗ ਦੀ ਕੈਨ ਸੀ ਨਹੀਂ ਕਾਲੇ ਰੰਗ ਦੀ ਸੀ ਦੋ ਇੰਨੀ ਯਾਰ ਦੇਰ ਦੋ ਅੱਛਾ ਫਿਰ ਫਿਰ ਮੈਨੇਜ ਹੋਇਆ ਉਸਤਾਦ ਜੀ ਦੋ ਦਿਨਾਂ ਦੇ ਵਿੱਚ ਉਹਦੀ ਬਲੱਡ ਦੀ ਬੋਤਲ ਮੁੱਕੀ ਆ ਨਾ ਜਦੋਂ ਹਾਂ ਉਹ ਡਾਕਟਰ ਨੇ ਸਲੋ ਬੋਤਲ ਤਾਂ ਲਈ ਕਿ ਮੈਂ ਹਸਪਤਾਲ 'ਚ ਹੋਰ ਵੀ ਕੋਈ ਕੰਮ ਕਰ ਲਾਂ ਉਹਨੇ ਸਲੋ ਬੋਤਲ ਲਾਈ ਸਲੋ ਬੋਤਲ ਲਾ ਕੇ ਘਰ ਜਾ ਕੇ ਸੌਂ ਗਿਆ ਉਹਨੇ 36 ਘੰਟੇ ਤੇ ਨੀਂਦ ਪੂਰੀ ਕੀਤੀ ਉਹਨੇ ਕਿਹਾ ਅੱਗੋਂ ਫਿਰ ਕਿਤੇ ਹਿਸਾਬ ਆਹੋ ਤੇ ਉਹਨੇ ਬੰਦਾ ਛੱਡਿਆ ਵੇਖੀ ਤੇ ਬੋਤਲ ਮੁੱਕੇ ਨਾ ਉਹਨੇ ਕਿਹਾ ਜਦੋਂ ਮੁੱਕੇ ਨਾ ਪਿੱਛੋਂ ਹੋਰ ਪਾਈ ਜੀ ਕਦੀ ਕਿਸੇ ਨੂੰ ਅਹਿਸਾਸ 'ਚ ਖੂਨ ਦਿੱਤਾ ਹੋਵੇ ਤਾਂ ਤੁਹਾਨੂੰ ਪਤਾ ਲੱਗੇ ਅਹਿਸਾਸ 'ਚ ਹਾਂਜੀ ਅੰਗੜਾਈ ਲਈ ਆ ਤੇ ਮੇਰੇ ਕੋਲ ਅੰਗੜਾਈ ਨਾ ਲਈ ਜਾ ਮੈਨੂੰ ਮੈਂ ਇੰਜ ਕਰਾਂ ਤੇ ਮੈਨੂੰ ਇੰਜ ਹੋਵੇ ਮੈਂ ਇੰਜ ਕਰਾਂ ਨਾ ਇੰਜ ਤੇ ਮੈਂ ਇੰਜ ਹੋਵੇ ਲੱਚਾ ਜੀ ਆ ਉਸਤਾਦ ਜੀ ਮੈਂ ਔਖਾ ਸੌਖਾ ਹੋ ਕੇ ਨਾ ਬਾਹਰ ਨੂੰ ਨਿਕਲਿਆ ਤੇ ਬਾਹਰ ਹੁਣ ਮੈਂ ਤੁਰਦਾ ਸੀ ਇੰਜ ਬਦਮਾਸ਼ੀ ਨਾ ਪੂਰੇ ਭਾਰ ਨਾਲ ਠੱਕ ਥੱਕ ਪੈਰ ਰੱਖਣੇ ਮੈਂ ਦੋ ਕੁ ਵਾਰੀ ਇੰਜ ਤੁਰਿਆ ਵਾ ਤੇ ਨਾਲ ਇੱਕ ਹੋਟਲ ਸੀ ਡਾਕਟਰ ਤੋਂ ਨਾ ਥੋੜ੍ਹਾ ਜਿਹਾ ਅੱਗੇ ਜਾ ਕੇ ਕਲੀਨਿਕ ਤੋਂ ਹੋਟਲ ਸੀ ਚਾਏ ਵਾਲਾ ਉਸਤਾਦ ਜੀ ਮੈਂ ਇੰਜ ਕਰਕੇ ਮੁੜਿਆ ਵਾ ਤੇ ਉੱਥੇ ਗਾਣਾ ਲੱਗਾ ਆ ਸਾਨੂੰ ਵੀ ਲੈ ਚੱਲ ਨਾਲ ਵੇ ਬਹੁਤ ਸੋਹਣੀ ਅੱਖਾਂ ਵਾਲ ਆ ਗੱਡੀ ਵਾਲ ਆ ਸੋਹਣੀ ਗੱਡੀ ਵਾਲ ਆ ਮੈਂ ਹੋਟਲਾਂ ਨੂੰ ਮੈਂ ਸਿੱਧਾ ਲੰਘਣ ਦੀ ਕੋਸ਼ਿਸ਼ ਕਰਾਂ ਪਰ ਮੇਰਾ ਨਾ ਰੂਹ ਹੋਟਲਾਂ ਨੂੰ ਮੁੜੀ ਜਾਵੇ ਤੇ ਆੜਾ ਮੇਰਾ ਹੱਥ ਇੱਥੇ ਸਿਰਫ ਬਦਮਾਸ਼ੀ ਵਾਲਾ ਉਸਤਾਦ ਜੀ ਇੰਜ ਹੋਣ ਲੱਗ ਪਿਆ ਅੱਛਾ ਉਹ ਕਿਉਂ ਉਸਤਾਦ ਜੀ ਮੈਂ ਖੁਦ ਪਰੇਸ਼ਾਨ ਉਹ ਜਦੋਂ ਕਵੇ ਸਾਨੂੰ ਵੀ ਲੈ ਚੱਲ ਨਾਲ ਵੇ ਬਹੁਤ ਸੋਹਣੀ ਗੱਡੀ ਵਾਲੇ ਤੇ ਮੈਂ ਨਾਲ ਨਾਲ ਇੰਜ ਕਰਾਂ ਵਜ੍ਹਾ ਕਾਤੋਂ ਉਸਤਾਦ ਜੀ ਮੈਨੂੰ ਇਹੀ ਤਾਂ ਪਰੇਸ਼ਾਨੀ ਫਿਰ ਮੈਂ ਡਾਕਟਰ ਨੂੰ ਬੁਲਾਇਆ ਉੱਥੇ ਡਾਕਟਰ ਨੂੰ ਮੈਂ ਨਾ ਇੱਦਾਂ ਹੀ ਐਸੇ ਇਸ ਤਰ੍ਹਾਂ ਇਸ ਤਰ੍ਹਾਂ ਕਰਦਾ ਕਰਦੇ ਨਾ ਕਲੀਨਿਕ 'ਚ ਵਾਪਸ ਮੁੜ ਗਿਆ ਇੰਜ ਕਰਕੇ ਮੈਂ ਨਾ ਉਹਦੇ ਕਲੀਨਿਕ 'ਚ ਬੈਠਾ ਅਤੇ ਅੱਗੇ ਮੈਂ ਉਹਨੂੰ ਆਵਾਜ਼ ਮਾਰੀ ਡਾਕਟਰ ਸਾਹਿਬ ਡਾਕਟਰ ਸਾਹਿਬ ਅਤੇ ਉਹ ਆਇਆ ਅਤੇ ਮੈਂ ਉਹਨੂੰ ਕਿਹਾ ਵੇ ਤੂੰ ਡਾਕਟਰ ਵੀ ਫਰਾਂ ਕੇ ਮੈਂ ਕਿਹਾ ਵੇ ਕੀ ਲਾਇਆ ਜੀ ਮੇਰੇ ਕਹਿੰਦਾ ਮੈਂ ਤੇਰੇ ਕੀ ਲਾਉਣਾ ਬੋਤਲ ਹੀ ਲਾਈ ਆ ਮੈਂ ਕਿਹਾ ਜਦੋਂ ਤੂੰ ਨਾ ਮੁਰਾਦਾ ਬੋਤਲ ਲਾਈ ਆ ਮੇਰੀ ਤਬੀਅਤ ਹੀ ਹੋਰ ਹੋ ਗਈ ਫਿਰ ਉਹ ਕਹਿੰਦਾ ਸਿਰ ਫੜ ਕੇ ਬਹਿ ਗਿਆ ਤੇ ਆਪ ਵੀ ਰੋਣ ਲੱਗ ਪਿਆ ਦਿਲ 'ਚ ਮਾਫ਼ੀ ਹੁਣ ਮੈਂ ਆਪ ਪਰੇਸ਼ਾਨ ਉਹ ਰੋਣ ਲੱਗ ਪਿਆ ਤੇ ਮੈਂ ਉਹਨੂੰ ਇੱਦਾਂ ਜੱਫੀ ਪਾ ਕੇ ਕਿਉਂ ਰੋਣ ਡਿਆ ਕਿਉਂ ਰੋਣ ਡਿਆ ਮੈਂ ਜੋ ਹੈਗੀ ਹਾਂ ਮੈਂ ਇੱਦਾਂ ਕਰਨ ਲੱਗ ਪਿਆ ਤੂੰ ਡਾਕਟਰ ਨਾਲੇ ਰੋਵੇ ਨਾਲੇ ਹੱਸੇ ਮੈਂ ਕਿਹਾ ਡਾਕਟਰ ਗੱਲ ਕੀ ਆ ਕਹਿੰਦਾ ਯੂਸੀ ਮੈਨੂੰ ਮਾਫ਼ ਕਰ ਦਈ ਜਿਹੜੀ ਬੋਤਲ ਖੂਨ ਦੀ ਪਈ ਸੀ ਉਹ ਕਿਸੇ ਜਨਾਨੇ ਦੀ ਸੀ ਉਹ ਮੈਂ ਤੇਰੇ ਲਾ ਦਿੱਤੀ ਆ ਜਿਹੜੇ ਬਦਮਾਸ਼ਾਂ ਨੂੰ ਮੈਂ ਵੈਰ ਕਮਾਉਣਾ ਸੀ ਉਹਨਾਂ ਨੂੰ ਦੇਖ ਕੇ ਮੈਂ ਕਰੀ ਜਾਵਾਂ ਬਦਮਾਸ਼ਾਂ ਨੂੰ ਮੈਂ ਕਹਿਣਾ ਸੀ ਮੈਂ ਤੁਹਾਡੀ ਐਸੀ ਤੈਸੀ ਫੇਰ ਨਹੀਂ ਤੇ ਉਹਨਾਂ ਨੂੰ ਮੈਂ ਕੀ ਕਹਿਣ ਡਿਆ ਮੈਨੂੰ ਛੱਡਣਾ ਨੀ ਤੁਹਾਨੂੰ ਬਹੁਤ ਗੀਤ ਹੋਈ ਮੇਰੀ ਉਸਤਾਦ ਮੈਂ ਬੁੱਲ ਵੱਟੀ ਜਾਵਾਂ ਮੈਨੂੰ ਕਸਮੇ ਟਾਂਡੇ ਵਾਲਾ ਸੋਹਣਾ ਲੱਗਣ ਲੱਗ ਪਵੇ ਭਰਾਵਾ ਮੈਂ ਪਰੇਸ਼ਾਨ ਮੈਂ ਘਰ ਨੂੰ ਵੀ ਨੀ ਜਾਣ ਜੋਗਾ ਘਰ ਜਾ ਕੇ ਅੱਗੇ ਕਹਿੰਦਾ ਦੱਸਿਆ ਮੈਨੂੰ ਹੱਥ ਨਾ ਲਾਈ ਬਾਅਦ ਚ ਕਹਿੰਦਾ ਜਿੱਥੇ ਮਰਜ਼ੀ ਹੱਥ ਲਾ ਲੈ ਜਾ ਕੇ ਚੌਕ ਚ ਇੰਜ ਬੜਕ ਮਾਰ ਕੇ ਕਹਿੰਦਾ ਵੈਰੀਓ ਮੈਨੂੰ ਚੁੱਕ ਲੋ ਸਹੀ ਗੱਲ ਅਜੀਬ ਹੀ ਵਕੂਆ ਹੋ ਗਿਆ ਮੇਰੇ ਨਾਲ ਘਰੋਂ ਮੈਂ ਜਦੋਂ ਅੱਗੇ ਡੇਰੇ ਤੋਂ ਆਪਣੇ ਘਰੋਂ ਨਿਕਲਣਾ
ਪੰਪ ਐਕਸ਼ਨ ਮੇਰੇ ਕੋਲ ਨਹੀਂ ਸਾਫਾ ਮੈਂ ਅੱਜ ਕੀਤਾ ਹੋਣਾ ਤੇ ਮੁੜ ਕੇ ਮੈਂ ਘਰੋਂ ਨਿਕਲਣ ਡਿਆ ਸਾਫਾ ਮੇਰਾ ਯੂਸੀ ਜਾ ਰਿਹਾ ਡਾਕਟਰ ਨੇ ਕੀ ਚੀਜ਼ ਰੇੜੀ ਵਾਲਾ ਜਿਹੜਾ ਮੇਰੇ ਤੋਂ ਡਰਦਾ ਸੀ ਮੇਰੇ ਤੋਂ ਚੀਪ ਕੇ ਮੈਨੂੰ ਪੁੱਛਦਾ ਸੀ ਭਾਈ ਸਬਜ਼ੀ ਤਾਂ ਨਹੀਂ ਲੈਣੀ ਉਹ ਮੈਨੂੰ ਨਿੰਬੂ ਮਾਰੇ ਕਸਮੇ ਚੌਂਕ ਜਿਹੜਾ ਮੇਰੇ ਤੋਂ ਚੌਂਕ ਚੀਪਦਾ ਸੀ ਉਸਤਾਦ ਜੀ ਉਹਨਾਂ ਨੇ ਗਿੱਲੇ ਛਾਪਰ ਮਾਰੇ ਮੇਰੇ ਮੈਂ ਤੁਰਿਆ ਜਾਣਾ ਪਿੱਛੇ ਧੌਣ ਚ ਵੱਜੇ ਮੈਂ ਇੰਜ ਕਰਕੇ ਦੇਖਾਂ ਕਿਹੜਾ ਵੇ ਹਰਾਮ ਦੇ ਮੈਂ ਕਿਹਾ ਕਿਹੜੇ ਕੰਮ ਨੂੰ ਪੈ ਅੱਗੇ ਚੌਂਕ ਜੀ ਉਸੇ ਨੇ ਨਿਕਲਣਾ ਐ ਕਰਕੇ ਸਿਗਰ ਲਾਇਆ ਹੋਣਾ ਬਾਅਦ ਚ ਚੌਂਕ ਚ ਨਿਕਲਣਾ ਸੀ ਤੇ ਇਮਲੀ ਚੱਟਣ ਦਿਓ ਇੰਜ ਕਰਕੇ ਜਿਹੜੇ ਪਹਿਲੇ ਚੱਕੀ ਵਾਲੇ ਨੂੰ ਜਾ ਕੇ ਕਹਿੰਦਾ ਸੀ ਓਏ ਆਟਾ ਪੀਸ ਉਹਨੂੰ ਜਾ ਕੇ ਕਹਿੰਦਾ ਓਏ ਆਟਾ ਪੀਸ ਮੈਨੂੰ ਪੁੱਛਣਾ ਸਾਜੀ ਤੁਹਾਡੀਆਂ ਕਲਮਾਂ ਕੈਸੀਆਂ ਕਰਨੀਆਂ ਕਿੱਦਾਂ ਤੇ ਉਹ ਮੇਰੀਆਂ ਪਲਕਾਂ ਬਣਾਉਣ ਡਿਆ ਕਹਿੰਦਾ ਭਰਵੱਟੇ ਸੈੱਟ ਕਰਦਾ ਤੇਰੇ ਅੱਗੇ ਪੈਸੇ ਲੈਂਦਾ ਹੁੰਦਾ ਸੀ ਬੰਦਾ ਮਾਰਨ ਦੇ ਬਾਅਦ ਚ ਕਹਿੰਦਾ ਹੁੰਦਾ ਸੀ ਮੈਨੂੰ ਬੰਦਾ ਮਾਰ ਦੇ ਮੈਨੂੰ ਕੇਸਟਾਂ ਲੈ ਦੇ ਫਲਾਣੀ ਤਰੀਕ ਨੂੰ ਲੜਾਈ ਲੜਨੀ ਇਹਦੀ ਚਾਰ ਬੰਦਿਆਂ ਨਾਲ ਲੜਾਈ ਹੋਈ ਲਿਆ ਫਿਰ ਇਹਨੇ 100 ਰੁਪਈਆ ਹਾਂਜੀ ਪੜਦਾ ਸੀ ਲੜਾਈ ਚ ਚਾਰ ਗਾਣੇ ਕਰਦਾ ਉਹ ਜਿਹੜੇ ਬਦਮਾਸ਼ ਮੈਨੂੰ ਚੌਂਕਾਂ ਦੇ ਵਿੱਚ ਲਿਜਾਂਦੇ ਸੀ ਉਹ ਫਲਾਣੇ ਨੂੰ ਨਚਾਉਣਾ ਯੂਸੀ ਆ ਉਹ ਆਪ ਬੈਠੇ ਹੋਏ ਯੂਸੀ ਨੱਚਣ ਡਿਆ ਜੀ ਵੀ ਕੰਮ ਹੋਇਆ ਅੱਗੇ ਪਤਾ ਲੱਗਦਾ ਸੀ ਚੌਂਕ ਚ ਯੂਸੀ ਦੀ ਲੜਾਈ ਹੋ ਪਈ ਬਾਅਦ ਚ ਪਤਾ ਲੱਗਦਾ ਬੈਠਕ ਚ ਯੂਸੀ ਦੀ ਲੜਾਈ ਹੋ ਪਈ ਅੱਗੇ ਲੋਕੀ ਨੂੰ ਵੇਖ ਕੇ ਬੂਹਾ ਢੋਂਦੇ ਸੀ ਹਾਂ ਯੂਸੀ ਬਾਅਦ ਚ ਵੇਖ ਕੇ ਕਹਿੰਦੇ ਹਾਂ ਯੂਸੀ ਅੱਗੇ ਪਿੱਛੇ ਇਹਨੇ ਦੁਸ਼ਮਣ ਨੂੰ ਕਹਿਣਾ ਜਾ ਚਲਾ ਜਾ ਹੁਣ ਕਹਿੰਦਾ ਸੀ ਜਾ ਚਲੇ ਜਾ ਤੈਨੂੰ ਮੇਰੀ ਕਸਮ ਲੱਗੇ ਅੱਗੇ ਵੈਰੀ ਲੱਭਦਾ ਫਿਰਦਾ ਸੀ ਹੁਣ ਫੰਕਸ਼ਨ ਲੱਭਦਾ ਫਿਰਦਾ ਉਸ ਤੋਂ ਬਾਅਦ ਉਸਤਾਦ ਜੀ ਔਖਾ ਸੌਖਾ ਹੋ ਕੇ ਮੈਂ ਘਰ ਨਹੀਂ ਗਿਆ ਮੈਂ 6 ਮਹੀਨੇ ਵਾਲੀ ਨਾ ਮੈਂ ਕਿਹਾ ਇਸ ਕੂਚ ਕਰ ਜਾਓ ਇਸ ਇਲਾਕੇ ਉਸਤਾਦ ਜੀ ਮੈਂ ਉੱਥੇ ਇੰਜ ਕਰਕੇ ਨਕਾਬ ਕੀਤਾ ਵਾ ਤੇ ਰਕਸ਼ਾ ਕਰਾਇਆ ਵਾ ਸਿੱਧਾ ਇੱਕ ਮੇਲੇ 'ਚ ਚਲਾ ਗਿਆ ਉਹ ਕੀ ਕਰਨ ਉੱਥੇ ਮੇਲੇ 'ਚ ਮੌਤ ਦਾ ਖੂਹ ਲੱਗਾ ਸੀ ਗਾਣੇ ਲਾ ਤੇ ਪੂਰਾ ਰਕਸ਼ਾ ਮੈਂ ਨੱਚ ਨੱਚ ਕੇ ਉੱਥੇ ਤੱਕ ਪਹੁੰਚੇ ਉਹ ਰਕਸ਼ਾ ਚਲਾਉਣ ਪਿੱਛੇ ਮੈਂ ਡਾਂਸ ਕਰਨ ਡਿਆ ਬੇਟਾ ਕੱਲਾ ਹੀ ਉਹਨੇ ਸ਼ੀਸ਼ਾ ਮੇਰੇ ਵੱਲ ਨੂੰ ਸੈੱਟ ਕਰ ਲਿਆ ਪਿੱਛੇ ਤੂੰ ਚੀਮੇ ਚ ਨੈਨਾ ਵਾ ਇਹਨਾਂ ਦਾ ਇੱਕ ਖੁਸਰਾ ਬਸ ਬਾਕੀ ਸਾਰੇ ਠੀਕ ਹੈ ਯੂਸੀ ਫਿਰ ਵਿਹਲਾ ਯਾਰ ਸਾਡੇ ਫੈਮਿਲੀ ਤੱਕ ਨਾ ਜਾਈ ਉਹਦੀ ਚੱਲ ਹਾਂ ਮੈਂ ਉੱਥੇ ਪਹੁੰਚ ਗਿਆ ਔਖਾ ਸੌਖਾ ਹੋ ਕੇ ਉਹ ਸ਼ੇਰ ਨਹੀਂ ਹੈਗਾ ਕੰਜਰੀ ਬਣਿਆ ਮੈਨੂੰ ਮੇਰੀ ਇੱਜ਼ਤ ਨਾ ਘਟਦੀ ਇਹ ਕਹਿੰਦਾ ਹੁੰਦਾ ਸੀ ਕੰਜਰੀ ਬਣਿਆ ਮੈਨੂੰ ਮਿੰਟ ਨਹੀਂ ਲੱਗਣਾ ਅੱਛਾ ਉਹਨੂੰ ਮੈਂ ਜਦੋਂ ਜਾ ਕੇ ਮਿਲਿਆ ਮੈਂ ਕਿਹਾ ਮੇਰੇ ਨਾਲ ਯੂਸੀ ਆ ਤੇ ਉਹ ਦੇਖ ਹਾਂ ਅਬੇ ਤੂੰ ਯੂਸੀ ਆ ਤੇ ਇਹਨਾਂ ਦੀ ਬਣੀ ਆ ਮੈਂ ਕਿਹਾ ਗੁਰੂ ਮੈਂ ਤੈਨੂੰ ਕੀ ਦੱਸਾਂ ਮੈਂ 50 ਸਾਲਾਂ 'ਚ ਨਹੀਂ ਇੱਦਾਂ ਦਾ ਲੜੀ ਜਿੱਦਾਂ ਦਾ ਮੈਂ ਹੁਣ ਲੜਦੀ ਆਉਣ ਡਈ ਮੇਰੇ ਨਾਲ ਬਹੁਤ ਬੁਰੀਆਂ ਹਾਸੇ ਹੋ ਗਏ ਮੇਰੇ ਨਾਲ ਗੁਰੂ ਮੈਨੂੰ ਬਚਾ ਉਹਨੇ ਫਿਰ ਨਾ ਦੇਖਿਆ ਉਹਨੇ ਕਿਹਾ ਇਹ ਤਾਂ ਕੰਮ ਖਰਾਬ ਹੋ ਗਿਆ ਉਹਨੇ ਕਿਹਾ ਫਿਰ ਮੈਂ ਤੈਨੂੰ ਇੱਕ ਸ਼ਰਤ ਰੱਖੂੰਗੀ ਇੱਥੇ ਕਿਸੇ ਨੂੰ ਕਤਲ ਕੁਤਲ ਕੋਈ ਡਾਂਗਾ ਸੋਟਾ ਤਾਂ ਨਹੀਂ ਚੱਲੂਗਾ ਮੈਂ ਕਿਹਾ ਨਹੀਂ ਇੱਥੇ ਸਿਰਫ ਨੈਣ ਮਟੱਕਾ ਹੀ ਚੱਲਣਾ ਹੁਣ ਜੋ ਕੰਮ ਹੋਊਗਾ ਇੱਥੇ ਕੋਈ ਸੋਟੇ ਸੋਟੇ ਨਹੀਂ ਚੱਲਣੇ ਇੱਥੇ ਤੇਰੇ ਗਾਹਕ ਦੇ ਕਿੱਦਾਂ ਵੱਧਦੇ ਹਰ ਬਦਮਾਸ਼ ਮੇਰਾ ਕਰਕੇ ਹੀ ਆਊ ਇੱਥੇ ਤੇ ਅਗਲੇ ਖੁਸਰੇ ਤੂੰ ਤੋਰੀ ਨਹੀਂ
ਉਹਨੂੰ ਤੇ ਯਕੀਨ ਜਿਹਾ ਹੋ ਗਿਆ। ਉਹ ਕਹਿੰਦਾ ਫਿਰ ਮੈਂ ਤੈਨੂੰ ਖੂਹ ਦਾ ਮੈਂਬਰ ਬਣਾ ਦਿੰਦੀ ਤੂੰ ਵੱਡਾ ਸਭ ਤੋਂ ਵੱਡਾ ਖੁਸਰਾ ਤੂੰ ਖੂਹ ਚ। ਉਸਤਾਦ ਜੀ ਮੈਂ ਹੁਣ ਉਹਦੇ ਨਾਲ ਕੰਮ ਤੇ ਖੜਾ ਤੇ ਮੈਂ ਕਿਹਾ ਫਿਰ ਮੈਨੂੰ ਏਦਾਂ ਮਹੱਲੇ ਚ ਪਛਾਣਨ ਕਹਿਣਗੇ ਯੂਸੀ ਬਦਮਾਸ਼ ਆ। ਕਹਿੰਦਾ ਤੈਨੂੰ ਕੌਣ ਕਹਿੰਦਾ ਤੇਰਾ ਯੂਸੀ ਬਦਮਾਸ਼? ਅੱਜ ਤੋਂ ਬਾਅਦ ਤੇਰਾ ਯੂਸੀ ਮਹਿਕ ਯੂਸੀ ਮਹਿਕ ਯੂਸੀ ਮਹਿਕ ਪਾਗਲ ਕਸਮ ਸੇ ਬਹੁਤ ਅੱਛੀ ਇਮਲੀ ਇਹਨੇ ਮੁਦਸਰ ਕੋ ਕੁੱਟ ਖਾ ਲਿਆ ਯੂਸੀ ਮਹਿਕ। ਅੱਛਾ ਉਹਨਾਂ ਨੇ ਬਹੁਤ ਤੇ ਕੁਝ ਰਖ ਲਿਆ ਉੱਥੇ ਸਾਜ ਕੀਤਾ ਹੀ ਇਹਦੇ ਇੱਕ ਬੰਦੇ ਨੇ ਤਤੀ ਚਾਹ ਪਾ ਦਿੱਤੀ। ਉਹ ਇਦਾਂ ਦੇ ਫਿਰ ਕੰਮ ਹੁੰਦੇ ਹੀ ਰਹਿੰਦੇ ਆ। ਅੱਛਾ ਫਿਰ ਉਸਤਾਦ ਜੀ ਇੰਜ ਕਰਕੇ ਮੈਂ ਖੂਹ ਦੇ ਵਿੱਚ ਸ਼ਾਮ ਨੂੰ ਕੱਪੜੇ ਕੁੱਪੜੇ ਪਾਏ ਮੈਂ ਬੜਾ ਸੋਹਣਾ ਮੈਂ ਇੰਜ ਕਰਕੇ ਡਾਂਸ ਕਰਨ ਡਿਆ ਤੇ ਇੱਕ ਉੱਪਰ ਖੜਾ ਤਮਾਸ਼ ਪੀਣ ਤੇ ਉਹ ਪਿਸਤੌਲਾਂ ਤੇ ਐਕਸ਼ਨ ਕੁੱਪੇ ਉਹ ਕਿੱਥੇ ਸਾਰੇ? ਇੱਥੇ ਭੁੱਲੀਆਂ ਸੀ ਖੂਨ ਲੱਗੇ ਸੀ ਹਰ ਸ਼ਾਇ ਗੁੰਮ ਹੋਈ ਸੀ ਮੇਰੀ। ਉਸਤਾਦ ਜੀ ਮੁੜ ਕੇ ਤਬੀਤ ਆਵਾਜ਼ ਆ ਜਿੱਥੇ ਜਿੱਥੇ ਤੇ ਕੜੀਆਂ ਦੇ ਬੇੜੀਆਂ ਦੇ ਨਿਸ਼ਾਨ ਸੀ ਉੱਥੇ ਮੇਰਾ ਘੁੰਗਰੂ ਬੰਨਣ ਨੂੰ ਦਿਲ ਕਰੇ ਤੇ ਉਹ ਡਾਕਟਰ ਕਿੱਥੇ ਜਿਹੜਾ ਡਾਕਟਰ ਹਰ ਟਾਈਮ ਤੇਰੇ ਨਾਲ ਹੁੰਦਾ ਸੀ ਉਹ ਨਾਲ ਗਾਣੇ ਬਦਲਣ ਲਈ ਉਹ ਮਗਰ ਮਗਰ ਸੀ ਮੇਰੇ ਉਹ ਉੱਥੇ ਕੀ ਕਰਦਾ ਸੀ? ਉਹ ਵੀ ਖੂਹ ਤੇ ਆ ਗਿਆ ਸੀ ਸਾਊਂਡ ਬਦਲਣ ਨੂੰ ਤੀਜੇ ਵਗ ਗਏ ਉਹਨੇ ਖੂਹ ਦੇ ਆਪਣੇ ਸੌਂਗ ਲੈ ਕੇ ਆਇਆ ਕਹਿਣ ਦਿੰਦੇ ਨੇ ਯੂਸੀ ਦਾ ਫੁੱਲ ਡੱਬਾ। ਚਲੋ ਵੀ ਚਲੋ ਯੂਸੀ ਦਾ ਦੇਖੋ ਤੁਸੀਂ ਚਲੋ ਵੀ ਲੇਡੀ ਜਾਂ ਅੰਦਰ ਆ ਜਾਓ ਲੇਡੀ ਜਾਂ ਕੰਮ ਕਰਕੇ ਫਨਕਾਰਾਂ ਕੰਮ ਕਰਕੇ ਹਲੇ ਉਹ ਬਣ ਗਿਆ ਖੂਹ ਤੇ ਉਹ ਤੂੰ ਐਲਾਨ ਕੀ ਕਰਨਾ ਮੇਮਾ ਗਰਾਊਂਡ 'ਚ ਪਹੁੰਚ ਜਾਣ ਆਪਣੇ ਮੌਤ ਦੇ ਖੂਤ ਲਏ ਇਹਨੂੰ ਬਾਅਦ ਚ ਪਤਾ ਲੱਗਾ ਉਹਦਾ ਅਸਲ ਕਾਰੋਬਾਰ ਹੀ ਹੈ ਉਤੋਂ ਐਲਾਨ ਕਰਨ ਡਿਆ ਅੱਜ ਹੀ ਦੇਖ ਲਓ ਯੂਸੀ ਮਹਿਕ ਨਵੀਂ ਯੂਸੀ ਮਹਿਕ ਨਵੀਂ ਇਹਦੇ ਅੱਗੇ ਗਾਣਾ ਕੋਈ ਨੀ ਕਰਨਾ ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ ਕਰੇਗੀ ਯੂਸੀ ਇਹ ਕੰਮ ਕਰਨ ਡਿਆ ਮੈਡਮ ਯੂਸੀ ਮਹਿਕ ਮੈਡਮ ਯੂਸੀ ਮਹਿਕ ਇਹ ਮੇਰਾ ਨਾਂ ਰੱਖਿਆ ਹੋਇਆ ਫਿਰ ਉਸਤਾਦ ਜੀ ਮੈਂ ਖੂਹ 'ਚ ਡਾਂਸ ਕਰਨਾ ਸ਼ੁਰੂ ਕਰ ਦਿੱਤਾ ਹੁਣ ਮੈਨੂੰ ਕੀ ਪਤਾ ਸੀ ਕਿੱਦਾਂ ਨੱਚਣਾ ਵਾ ਤੇ ਮੈਂ ਆਪਣੇ ਹਿਸਾਬ ਨਾਲ ਸੋਹਣਾ ਗਾਣਾ ਕੀਤਾ ਅੱਕ ਕੇ ਮੈਂ ਉਹਨੂੰ ਕਹਿ ਦਿੱਤਾ ਮੈਂ ਕਿਹਾ ਵੇ ਗਾਣਾ ਲਾ ਤੂੰ ਸੋਵੇਂ ਮਿੱਠੀ ਨੀਂਦਰ ਵੀ ਮੈਂ ਜਾਗਦੀ ਰਹਾਂ ਜ਼ੁਲਫਾਂ ਦੀਆਂ ਬਣਾ ਕੇ ਪੱਖੀਆਂ ਝੱਲਦੀ ਰਹਾਂ ਉਹਨੇ ਗਾਣਾ ਲਾ ਦਿੱਤਾ ਉਸਤਾਦ ਜੀ ਉਸਤਾਦ ਜੀ ਮੈਂ ਇੰਜ ਦਾ ਗਾਣਾ ਕੀਤਾ ਜਦੋਂ ਲਫ਼ਜ਼ ਆਇਆ ਨਾ ਜ਼ੁਲਫਾਂ ਦੀਆਂ ਬਣਾ ਕੇ ਪੱਖੀਆਂ ਝੱਲਦੀ ਰਹਾਂ ਮੈਂ ਇੰਜ ਵਾਲਾਂ ਨੂੰ ਕਰਕੇ ਤੇ ਇੰਜ ਇੰਜ ਕਰਨ ਲੱਗ ਪਿਆ ਜਦੋਂ ਉਸਤਾਦ ਜੀ ਮੈਂ ਆਹ ਸਟੈਪ ਕੀਤਾ ਇੱਥੋਂ ਕਿਤੇ ਮੇਰੀ ਧੁੰਨੀ ਨੰਗ ਇੱਥੋਂ ਦਬਾਅ ਜਿਹੜਾ ਪਾਇਆ ਸੀ ਨਾ ਵੱਖੀ ਨਜ਼ਰ ਆ ਰਹੀ ਸੀ ਜਦੋਂ ਉਸਤਾਦ ਜੀ ਮੈਂ ਡਾਂਸ ਕਰਨ ਮੈਂ ਉੱਤੇ ਧਿਆਨ ਮਾਰਿਆ ਉੱਤੇ ਉਹੀ ਜੇਲ੍ਹਾਂ ਦੇ ਮਫਰੂਰ ਜਿਹੜੇ ਮੇਨਾ ਜੇਲ੍ਹਾਂ 'ਚ ਮਫਰੂਰ ਸੀ ਉਹ ਮੇਰਾ ਹੀ ਡਾਂਸ ਦੇਖਣ ਦਾ ਉੱਤੇ ਖੜੇ ਜਿਹੜੇ ਤੇਰੇ ਦੁਸ਼ਮਣ ਜਿਹੜੇ ਮੇਰੇ ਦੁਸ਼ਮਣ ਸੀ ਉਹ ਮੈਂ ਇੰਜ ਕਰਕੇ ਦੇਖਿਆ ਤੇ ਉਸਤਾਦ ਜੀ ਉਹਨਾਂ ਨੇ ਇੰਨੇ ਵੱਟੇ ਫੜੇ ਹੋਏ ਅੱਗੇ ਇਹਨੂੰ ਫੈਰ ਮਾਰਨ ਨੂੰ ਫਿਰਦੇ ਸੀ ਹੁਣ ਇਹਨੂੰ ਕਾਪੀਆਂ ਮਾਰਨ ਨੂੰ ਫਿਰਦੇ ਸੀ ਮੇਰੇ ਨੇ ਕਿਹਾ ਆਪਣੇ ਇਹ ਗਿਰਾਤੇ ਹੈ ਨਸ਼ੇ ਮਨ ਪੇ ਕਾਪੀਆਂ ਫਿਰ ਕੁਛ ਵੀ ਨਹੀਂ ਉਸਤਾਦ ਜੀ ਫੇਕ ਹੀ ਹੋਣਾ ਸੀ ਉਹਨਾਂ ਨੇ ਉਹ ਉੱਤੋਂ ਵੱਟੇ ਮਾਰੇ ਮੇਰਾ ਆਹ ਸਿਰ ਫਟ ਗਿਆ ਪੈਸਾ ਤਾਂ ਦੇਣ ਕੋਈ ਨਾ ਜਿਹੜੇ ਖੂਹ 'ਚ ਯੂਸੀ ਹੋਵੇ ਉੱਥੇ ਵੱਟੇ ਤੇ ਆਉਂਦੇ ਹੀ ਆ ਸਹੀ ਗੱਲ ਫਿਰ ਮੈਂ ਚੰਗਾ ਭਲਾ ਮੇਰੇ ਕੋਲ ਉਹਨਾਂ ਨੇ ਡਾਂਸ ਕਰਾਇਆ ਯੂਸੀ ਵਾਲੇ ਘਰ ਵੱਟੇ ਆਉਂਦੇ ਹੀ ਆ ਭਾਜੀ ਫਿਰ ਉਸਤਾਦ ਜੀ ਕੀ ਰਾਤ ਨੂੰ ਮੈਂ ਉੱਥੇ ਡਾਂਸ ਸੁਬਾਹ ਨੂੰ ਮੈਂ ਸਾਰਾ ਦਿਨ ਵਧਾਈਆਂ ਵਧੂਈਆਂ ਮੰਗੜੀਆਂ ਡਾਂਸ ਕਰਨਾ ਪੈਰ ਮੇਰੇ ਸੁੱਜੇ ਸ਼ਾਮ ਨੂੰ ਮੈਂ ਆਣ ਕੇ ਆਪਣੇ ਲਈ ਨਿੰਮ ਵੀ ਆਉਂਦੀ ਵਾਰੀ ਲੱਭ ਕੇ ਲਿਆਉਣੀ ਕਿਉਂ ਨਿੰਮ ਕੀ ਪੈਰਾਂ ਨੂੰ ਟਕੋਰ ਦੇਣ ਲਈ ਗਰਮ ਪਾਣੀ ਕਰਕੇ ਸੋਜਾ ਪੈ ਜਾਂਦੀ ਸੀ ਫਿਰ ਫਿਰ ਕੇ ਭਰਾ ਅੱਛਾ ਆਪਣੀ ਕੇਅਰ ਅੱਧੇ ਤੋਂ ਜ਼ਿਆਦਾ ਕੇਅਰ ਮੈਂ ਆਪਣੀ ਆਪ ਕਰਦਾ ਸੀ ਨਹੀਂ ਇਹ ਮਾੜਾ ਹੋਇਆ ਵੈਸੇ ਜੂਸੀ ਤੇਰੇ ਨਾਲ ਯਾਰ ਗੱਡਾ ਬਦਮਾਸ਼ ਤੂੰ ਤੇ ਨਹੀਂ ਬਦਮਾਸ਼ੀ ਤਾਂ ਆਪਣੀ ਜਗ੍ਹਾ ਤੇ ਸੀ ਲੇਕਿਨ ਮੈਨੂੰ ਇਸ ਕੰਮ 'ਚ ਮਜ਼ਾ ਵੀ ਆਉਣ ਲੱਗ ਪਿਆ ਕਿਵੇਂ ਕੁਛ ਵੀ ਨਹੀਂ ਕਰਨਾ ਸਾਰਾ ਦਿਨ ਫਿਰ ਕੇ ਨਾਲੇ ਨਿਆਣੇ ਨੂੰ ਛੇੜੀ ਜਾਣਾ ਨਾਲੇ ਵਧਾਈ ਮੰਗਣੀ ਸ਼ਾਮ ਨੂੰ ਰੁਪਈਆ 17-1800 ਹੋ ਜਾਣਾ ਨਾਲ ਆਟਾ ਕਿੰਨਾ ਸਾਰਾ ਹੀ ਦਿਹਾੜੀ ਲੱਗ ਜਾਣੀ ਹੈ ਦਿਹਾੜੀ ਲੱਗਣ ਲੱਗ ਪਈ ਮੈਨੂੰ ਡਾਕਟਰ ਤੇ ਗੁੱਸਾ ਵੀ ਆਵੇ ਤੇ ਪਿਆਰ ਵੀ ਆਵੇ ਪਿਆਰ ਮੈਨੂੰ ਇਸ ਤੋਂ ਆਵੇ ਕੋਈ ਮੈਨੂੰ ਇਲਾਜ ਦੱਸੇ ਆਹ ਟਕੋਰ ਕਰ ਤੇਰੇ ਸਕੂਨ ਹੋ ਜਾਊਗਾ ਆਹ ਇਲਾਜ ਕਰ ਤੇਰੇ ਸਕੂਨ ਹੋ ਜਾਊਗਾ ਡਾਕਟਰ ਦੱਸੇ ਡਾਕਟਰ ਤਾਂ ਤਾਂ ਡਾਕਟਰ ਨੇ ਸੀ ਉਹ ਇਸੇ ਕੰਮ 'ਚ ਇਹਦੇ ਮਗਰ ਸੀ ਡਾਕਟਰ ਇੱਕ ਫੋਰਸ ਤਿਆਰ ਕਰਦੇ ਆ ਉਹ ਏਜੰਟ ਸੀਗਾ ਖੁਸਰੇ ਬਣਾ ਹਾਂ ਉਹ ਤਰਾ ਸ਼ਾਮ ਨੂੰ ਮੇਨਾ ਬਕਾਇਦਾ ਵੇਲਾਂ ਸਿੱਧੀਆਂ ਕਰਾਉਂਦਾ ਸੀ ਬਹਿ ਕੇ ਸਾਰੇ ਪੈਸੇ ਸਿੱਧੇ ਕਰੋ ਆਟਾ ਆਪ ਵੇਚਣ ਜਾਂਦਾ ਸੀ ਉਹ ਗੁੜ ਘਰ ਭੇਜਣਾ ਉਹਨੇ ਕੋਈ ਆਸ਼ਕ ਨਹੀਂ ਬਣਿਆ ਤੇਰਾ ਖੂਹ ਤੇ ਫਿਰ ਉਹ ਡਾਕਟਰ ਉਹ ਵੀ ਤੈਨੂੰ ਦੱਸਣ ਲੱਗਾ ਵਾ ਉਸਤਾਦ ਜੀ ਇਦਾਂ ਹੀ ਦਿਨ ਚੱਲਦੇ ਗਏ ਡੇਰੇ ਤੇ ਮੁਸ਼ਤਾਕੋ ਦਾ ਇੱਕ ਬਦਮਾਸ਼ ਆਉਣ ਲੱਗ ਪਿਆ ਔਂਤਰਾ ਉਹ ਜਿਹਨੂੰ ਫੋਨ ਦਿੱਤਾ ਸੀ ਨਹੀਂ ਨਹੀਂ ਹੋਰ ਬਦਮਾਸ਼ ਇੱਕ ਆਉਣ ਲੱਗ ਪਿਆ ਉਹਨੇ ਪੈਂਦੀ ਸੱਟੇ ਮੁਸ਼ਤਾਕ ਨੂੰ ਕਿਹਾ ਵੀ ਯੂਸੀ ਮਹਿਕ ਤੇ ਮੇਰਾ ਦਿਲ ਆ ਗਿਆ ਜਾਓ ਉਹ ਕਿੱਦਾਂ ਦਾ ਬੰਦਾ ਹੋ ਜਿਹਦਾ ਇੱਥੇ ਦਿਲ ਆ ਗਿਆ ਨਹੀਂ ਉਦੋਂ ਤਿਆਰ ਹੋਈ ਅੱਛਾ ਮੇਕਅਪ ਟੈਪ ਮਸਾਲ ਨਹੀਂ ਛੋੜੀ ਦਿਲ ਆਇਆ ਗਦੀ ਵੀ ਤੋਂ ਪਰੀ ਗਿਆ ਚੀਜ਼ ਦਾ ਸੁਣੀ ਨਾ ਹੁੰਦਾ ਦੇਖੋ ਕੈਸੀ ਗੱਲ ਆ ਮਸਾਲ ਹਾਥੀ ਦੇਣ ਡਏ ਆ ਮੇਕਅਪ 'ਚ ਬੜਾ ਪਿਆਰਾ ਲੱਗਦਾ ਹਾਥੀ ਲੱਗਣਿਆ ਤੈਨੂੰ ਅੱਛਾ ਅੱਛਾ ਸਾ ਜੀ ਮੇਕਅਪ ਦੇ ਵਿੱਚ ਮੈਂ ਯਕੀਨ ਮੰਨੋ ਕਿ ਮੁਮਤਾਜ਼ ਵਰਗਾ ਲੱਗਦਾ ਸੀ ਯਾਰ
अच्छा सर जी उत्थे उस तो बाद मैं 6 महीने ना यही काम करता रहा। मुश्ताको नूं मैं कहा, मैं कहा मुश्ताको इहदा हुण की करिए, मेरे तो समझ नहीं आनी, मेरे तो रूह नहीं लगना बदमाशा च, मेरी अगली जिंदगी लगता तेरे नाल ही आ। वो अचानक कित मैनू ना उन्हें डाकिया उत्थे आया, एक उन्हें खत फड़ाया, वो उपर लिखा हुआ कारखाना बाजार च गुरु की तबीयत खराब आ, सारे पहुँचो। मेरे मोल ओनू पैगाम वे की मिलिया कारखाने बाजार च उत्थे रहा है सी ना उन्हां दी अगे कचहरियां च आउंदे हुंदे सी, यूसी तरह केस मारोगा आ तू लग गया, हुण डाकखाने आउंदे वी गुरु बार अगे मैसेज आउंदा सी वी फला जगह लड़ाई हो पई यूसी पहुंच, ते हुण आ रिहा कारखाने बाजार गुरु बार आ यूसी पहुंचो, सारे खुसरे उत्थे पहुंचो। मैं तो नादरीन दस दिया कि घंटा घर जिहड़ा ना घंटा घर फैसलाबाद उहदे 8 बाजार ने, उहनां चों इक बाजार कारखाना बाजार भी आ। अच्छा मुश्ताको अम्मी मेरी बणी सी, मुश्ताको कहिंदी यूसी महक अपने सारे कपड़े पाला चमकीले भी अफसोस वाले भी, की पता हुंदा उत्थे की बनना की नहीं, जे ते बच गई नच लांगे, जे मर गई ते अफसोस वाले पा लांगे, ले चमकीले भी ते अफसोस वाले भी। अच्छा फिर सारे कपड़े साजी मैं बैग च पा लिया, जदों बिल्कुल मुकम्मल साडा रक्षा तैयार हो गया ते बैठ लगे। यार यूसी एक मिनट ठहर जाया मेरा भरा, पता की गल है, ये अपन दो पार्ट कर लें, हाथ तो सीधा कर ला, मैनू अजीब जी फीलिंग हो रही है, हले है सर जर्रे है, हले जर्रे मुकड़े दा, एक दा बंदा मर गया, गां स्टोरी दसनी ते अपनी मेकअप किट नाल रखी, गां मैं पूरी तैयारी करनी, मैनू पता लगा नहीं, पता की गल आ नादरी ना प्रोग्राम इत्थे खत्म करदे आ, इहदा सैकंड पार्ट जिहड़ा ना 2-4-5 दिन बाद फिर इहदा सैकंड पार्ट इत्थों ही तोरांगे भी फिर की बणिया तेरे नाल। लेकिन जदों हुण तू सैकंड पार्ट करन आउणा ना, उदों तू पूरा हल्का हल्का निजाम वो करके आना सानू, तू यूसी महक बन के आना, ठीक हो गया ना। भाजी उन्हें एक गल कही सी कि खून बहुत आ स्टोरी च, खून वाकई बहुत ओए ओए बहुत ज्यादा खून। नहीं नहीं अगली बारी ना मैं नादरीन मैं तुहानू दसदा, अगली बारी इदां करांगे ठीक है जी, आपां टी टाइम कर देना एक गाना भी इत्थे को देख हले है जर्रे हुणी हुणी करा लईए। हां नहीं अगली बारी कर लांगे, उदों तों अगली वारी एपिसोड बहुत मजेदार होने वाला, लै मैं कहना क्या बात है, ठीक है जी इंशाल्लाह। ओके नादरीन अपना बहुत ख्याल रखना, थैंक यू, लव यू, पाकिस्तान जिंदाबाद।